ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਕਰ ਭਾਗਠ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ। ਬਿਰਲਾ ਬੂਝੇ ਕੋਏ ਰਹਾਓ। ਇਹ ਸੋਠ ਰਾਗ ਵਿੱਚ ਸਤਿਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਸ਼ਬਦ ਹੈ ਕਿ ਜਿਸ ਤਰ੍ਹਾਂ ਜਿਹੜਾ ਇੱਕ ਕਿਸਾਨ ਹੈਗਾ, ਪਹਿਲਾਂ ਜਿਹੜਾ ਖੇਤ ਨੂੰ ਸਾਫ਼ ਕਰਦਾ ਹੈਗਾ, ਨਦੀਨ ਰਹਿਤ ਕਰਦਾ ਹੈਗਾ, ਅਤੇ ਫਿਰ ਉਹਦੇ ਵਿੱਚ ਫਸਲ ਬੀਜਦਾ, ਫਿਰ ਉਹਨੂੰ ਮਿਹਨਤ ਕਰਦਾ, ਪਾਣੀ ਲਾਉਂਦਾ ਹੈਗਾ ਅਤੇ ਉਹਦੀ ਦੇਖਭਾਲ ਫਸਲ ਦੀ ਕਰਦਾ ਹੈਗਾ, ਅਤੇ ਉਸ ਤੋਂ ਬਾਅਦ ਫਿਰ ਉਹਦੇ ਵਿੱਚੋਂ ਜਿਹੜੀ ਫਸਲ ਉਹਨੂੰ ਵਧੀਆ ਝਾੜ ਦਿੰਦੀ ਹੈ। ਇਸੇ ਤਰੀਕੇ ਨਾਲ ਜਿਹੜਾ ਆਪਣਾ ਮਨ ਹੈਗਾ, ਉਹਨੂੰ ਜੇ ਆਪਾਂ ਹਾਲੀ ਸਮਝ ਲਈਏ, ਆਪਣੇ ਹਿਰਦੇ ਵਿੱਚ ਕਾਸ਼ਤ ਕਰਨ ਵਾਲਾ, ਆਪਣੇ ਹਿਰਦੇ ਵਿੱਚ ਨਾਮ ਬੀਜਣ ਵਾਲਾ ਸਮਝ ਲਈਏ, ਤਾਂ ਜਿਹੜੀ ਕਰਨੀ ਹੈਗੀ ਕਿ ਜਿਹੜਾ ਉਹਦੇ ਵਿੱਚ ਅਗਿਆਨਤਾ ਹੈਗੀ, ਅਗਿਆਨਤਾ ਨੂੰ ਦੂਰ ਕਰਨ ਦੇ ਲਈ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਦੀ ਲੋੜ ਹੈ। ਗੁਰਬਾਣੀ ਦਾ ਉਪਦੇਸ਼ ਲੈਣਾ ਸ਼ੁਰੂ ਕਰ ਦੇਵੇ ਅਤੇ ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇ। ਮਿਹਨਤ, ਸਰਮ ਦਾ ਮਤਲਬ ਮਿਹਨਤ ਕਰੇ। ਗੁਰ ਕੇ ਸ਼ਬਦ ਵਿਚਾਰ ਦੀ ਜਿੰਨੀ ਉਹ ਮਿਹਨਤ ਕਰਦਾ, ਉਹ ਪਾਣੀ ਲਾਉਣਾ ਹੈਗਾ, ਜਿਵੇਂ ਫਸਲ ਨੂੰ ਪਾਣੀ ਲਾਉਣਾ ਹੈਗਾ, ਅਤੇ ਤਨ ਖੇਤ ਜਿਹੜਾ ਹਿਰਦਾ ਆਕਾਸ਼ ਹੈਗਾ, ਉਹਦੇ ਵਿੱਚ ਜਿਹੜਾ ਵਿਚਾਰ ਕਰੇ ਗੁਰਬਾਣੀ ਦੇ ਉਪਦੇਸ਼ ਦੀ। ਫਿਰ ਉਹਦੇ ਨਾਲ ਕਹਿੰਦੇ ਕੀ ਹੋਊਗਾ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਫਿਰ ਉਹਦੇ ਵਿੱਚ ਜਿਹੜਾ ਨਾਮ ਹੈਗਾ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਉਹਦੀ ਜਦੋਂ ਵਿਚਾਰ ਕਰਾਂਗੇ, ਉਹਦੇ ਵਿੱਚ ਜਿਹੜੀ ਸਮਝ ਆਉਣੀ ਆ, ਉਹ ਨਾਮ ਹੈਗੀ ਆ। ਉਹ ਜਿਹੜਾ ਬੀਜ ਹੈ, ਨਾਮ ਦਾ ਬੀਜ ਹੈ, ਉਹ ਹਿਰਦੇ ਆਕਾਸ਼ ਵਿੱਚ ਬੀਜਿਆ ਜਾਣਾ, ਅਤੇ ਉੱਪਰ ਸੁਹਾਗਾ ਇਹ ਰੱਖਣਾ ਕਿ ਜਿਹੜਾ ਗਿਆਨ ਹੈਗਾ, ਅੱਗੇ ਤੋਂ ਅੱਗੇ ਗੁਰਬਾਣੀ ਦਾ ਉਪਦੇਸ਼ ਜਿਹੜਾ ਹੈਗਾ ਲੈਂਦੇ ਜਾਣਾ, ਅਤੇ ਗੁਰਬਾਣੀ ਅਨੁਸਾਰ ਆਪਣਾ ਜੀਵਨ ਢਾਲਣ ਦੀ ਕੋਸ਼ਿਸ਼ ਕਰਨੀ, ਹੁਕਮ ਅਨੁਸਾਰ। ਰੱਖ ਗਰੀਬੀ ਵੇਸ। ਨਿਮਰਤਾ ਵਾਲਾ ਜਿਹੜਾ ਜੀਵਨ ਜਿਉਣਾ ਹੈਗਾ, ਅਤੇ ਹੁਕਮ ਵਿੱਚ ਚੱਲਣਾ ਹੈਗਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਕਿਉਂਕਿ ਤਨ ਮਨ ਧਨ ਸਾਰਾ ਕੁਛ ਆਪਣੀ ਜਿਹੜੀ ਅਗਿਆਨਤਾ ਵਾਲੀ ਬੁੱਧੀ ਹੈਗੀ ਆ, ਉਹਨੂੰ ਸਤਿਗੁਰ ਅੱਗੇ ਸੌਂਪਣਾ ਹੈਗਾ। ਮਨ ਵੇਚੇ ਸਤਿਗੁਰ ਕੇ ਪਾਸ, ਤੇ ਸੇਵ ਕੇ ਕਾਰਜ ਰਾਸ। ਜੇ ਆਪਣਾ ਮਨ ਸਤਿਗੁਰ ਅੱਗੇ, ਸੱਚ ਦੇ ਗਿਆਨ ਅੱਗੇ ਸਰੈਂਡਰ ਕਰ ਦੇਵੇ, ਜਿਹੜੀ ਵੀ ਗੁਰਬਾਣੀ ਆਪਾਂ ਨੂੰ ਗੱਲ ਕਹਿ ਰਹੇ ਹੈਗੇ ਆ, ਉਹਦੇ ਆਧਾਰ 'ਤੇ ਜੀਵਨ ਜੀਉਣਾ, ਨਾ ਕਿ ਆਪਣੀ ਮਨ ਦੀ ਮਰਜ਼ੀ ਪਿੱਛੇ। ਜੇ ਆਪਾਂ ਮਨ ਦੀ ਮਰਜ਼ੀ ਪਿੱਛੇ ਜੀਵਾਂਗੇ ਤਾਂ ਗਰੀਬੀ ਵੇਸ ਨਹੀਂ ਹੈ, ਫਿਰ ਹੰਕਾਰੀ ਵਾਲਾ ਵੇਸ ਹੋ ਜਾਏਗਾ। ਅਤੇ ਇਸ ਕਰਕੇ ਉਹ ਗਰੀਬੀ ਵਾਲਾ ਵੇਸ ਇਹ ਹੈ ਕਿ ਗੁਰਬਾਣੀ ਜਿਵੇਂ ਕਹਿੰਦੀ ਹੈ ਉਹਦੇ ਅਨੁਸਾਰ ਕਰਨਾ ਹੈ। ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸੱਤ ਮੁਖ ਕਹਿਤ। ਸੱਚ ਵਾਲੀ ਕਰਨੀ ਹੋਵੇ, ਸੱਚ ਦੀ ਰਹਿਤ ਹੋਵੇ, ਭਾਵ ਸੱਚ ਬੀਜੇ ਸੱਚ ਉਗਵੇ, ਸੱਚ ਮੇ ਰਹਿ ਸਮਾਏ। ਸੱਚ ਦਾ ਹੀ ਜਿਹੜਾ ਗਿਆਨ ਲੈਣਾ ਹੈਗਾ, ਗੁਰਬਾਣੀ ਦਾ ਉਪਦੇਸ਼ ਸੁਣਨਾ, ਉਹਨੂੰ ਮੰਨਣਾ, ਉਹਦੀ ਵਿਚਾਰ ਕਰੀ ਜਾਣੀ ਹੈਗੀ ਆ। ਅਤੇ ਇਸ ਤਰ੍ਹਾਂ ਜੇ ਕਰਾਂਗੇ, ਭਾਉ ਕਰਮ ਕਰ ਜਮਸੀ, ਸੇ ਕਰ ਭਾਗਠ ਦੇਖ। ਅੰਦਰ ਭੁੱਖ ਰੱਖਣੀ ਹੈਗੀ ਆ ਸੱਚ ਦੇ ਗਿਆਨ ਨੂੰ ਅੱਗੇ ਤੋਂ ਅੱਗੇ ਸਮਝਣ ਦੀ, ਅਤੇ ਜਿਵੇਂ ਜਿਵੇਂ ਇਹ ਭੁੱਖ ਆਪਾਂ ਗਿਆਨ ਲੈਂਦੇ ਜਾਵਾਂਗੇ, ਭੁੱਖ ਵੱਧਦੀ ਜਾਏਗੀ, ਅਤੇ ਫਿਰ ਉਹਦੇ ਨਾਲ ਬਖਸ਼ਿਸ਼ ਹੋਊਗੀ, ਅਤੇ ਜਿਹੜਾ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਊਗਾ। ਸੇ ਕਰ ਭਾਗਠ ਦੇਖ। ਉਹ ਜਿਹੜਾ ਹਿਰਦਾ ਫਿਰ ਉਹ ਭਾਗਾਂ ਵਾਲਾ ਹੋ ਜਾਂਦਾ, ਉਹਨੂੰ ਵਡਭਾਗੀ ਕਹਿੰਦੇ ਹੈਗੇ। ਸੇ ਕਰ ਭਾਗਠ ਦੇਖ। ਫਿਰ ਤੁਹਾਨੂੰ ਸਮਝ ਲੱਗੇਗੀ, ਫਿਰ ਆਪਾਂ ਨੂੰ ਇਸ ਚੀਜ਼ ਦੀ ਸਮਝ ਲੱਗਦੀ ਹੈ ਕਿ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ, ਜਿਵੇਂ ਜਿਵੇਂ ਆਪਾਂ ਉਹਨੂੰ ਮੰਨਦੇ ਜਾਂਦੇ, ਉਹਦੇ ਅਨੁਸਾਰ ਆਪਣਾ ਜੀਵਨ ਢਾਲਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਗਿਆਨ ਹੈਗਾ, ਪਹਿਲਾਂ ਗਿਆਨ ਮਿਲਦਾ ਹੈ। ਗਿਆਨ ਨੂੰ ਜੇ ਆਪਾਂ ਚੰਗੀ ਤਰ੍ਹਾਂ ਸਮਝ ਲਈਏ, ਜੋ ਗੁਰਬਾਣੀ ਦਾ ਉਪਦੇਸ਼ ਹੈ ਸਹੀ ਸਮਝ ਲਈਏ, ਅਤੇ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ, ਤਾਂ ਫਿਰ ਉਹ ਗੁਣ ਬਣ ਜਾਂਦਾ ਹੈਗਾ। ਅਤੇ ਮੰਨੇ ਨਾਉ ਸਭੇ ਗੁਣ ਗਿਆਨ। ਜੇ ਆਪਾਂ ਨਾਮ ਭਾਵ ਹੁਕਮ ਦੇ ਵਿੱਚ ਚੱਲਣ ਲੱਗ ਜਾਈਏ, ਤਾਂ ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈ। ਅਤੇ ਉਹ 8 ਗੁਣ ਹੈਗੇ ਆ। ਇੱਕ ਓਂਕਾਰ ਸਤਿਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈ ਭੰਗ। ਅਤੇ ਗੁਰਪ੍ਰਸਾਦ। ਗਿਆਨ ਦੀ ਕਿਰਪਾ ਨਾਲ ਇਹ ਗੁਣਾਂ ਦਾ ਜਿਹੜੀ ਸਮਝ ਆਉਂਦੀ ਹੈ ਕਿ ਓਂਕਾਰ ਦਾ ਕੀ ਮਤਲਬ ਹੈਗਾ, ਸਤਿਨਾਮ ਦਾ ਕੀ ਮਤਲਬ ਹੈ। ਇਹ ਸਾਰੇ ਜਿਹੜੇ ਪਹਿਲਾਂ ਵੀ ਆਪਾਂ ਮੂਲ ਮੰਤਰ ਵਿੱਚ ਇਹਨਾਂ ਦੀ ਵਿਆਖਿਆ ਕਰ ਚੁੱਕੇ ਹਾਂ। ਜਿਵੇਂ ਕਿਸਾਨ ਜਿਹੜਾ ਹੈਗਾ, ਖੇਤੀ ਵਿੱਚ ਬੀਜ ਬੀਜਣ ਤੋਂ ਪਹਿਲਾਂ ਬੀਜ ਵੀ ਸਹੀ ਹੋਣਾ ਚਾਹੀਦਾ ਹੈਗਾ। ਹੁਣ ਜੇ ਆਪਾਂ ਨੂੰ ਪਤਾ ਹੀ ਨਹੀਂ ਕਿ ਬੀਜਣਾ ਵੀ ਖੇਤ ਵਿੱਚ ਕੀ ਹੈਗਾ, ਅਤੇ ਆਪਾਂ ਕੁਛ ਹੋਰ ਹੀ ਬੀਜੀ ਜਾਂਦੇ ਆ, ਆਪਾਂ ਸਾਖੀਆਂ ਸੁਣ ਰਹੇ ਹਾਂ, ਜਾਂ ਸਿਮਰ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਜਿਹੜੇ ਸਿਮਰ ਸ਼ਾਸਤਰ ਹੈਗੇ, ਉਹਦਾ ਗਿਆਨ ਲਈ ਜਾਂਦੇ, ਉਹਦੇ ਵਿੱਚ ਤਾਂ ਤਾਤੇ ਨਹੀਂ ਹੈਗੀ, ਅਤੇ ਉਹ ਬੀਜਾਂਗੇ ਅਤੇ ਉਹਦੇ ਵਿੱਚੋਂ ਤਾਂ ਕੁਛ ਵੱਢਣ ਨੂੰ ਮਿਲਣਾ ਨਹੀਂ ਹੈਗਾ। ਪਰ ਦੂਸਰੀ ਇਹ ਸ਼ਰਤ ਹੈਗੀ ਆ ਕਿ ਮਨ ਨੂੰ ਇਹ ਸਮਝਾਈ ਜਾਣਾ, ਮਨ ਤੂੰ ਮਤ ਮਾਣ ਕਰ, ਜੇ ਹੋਂ ਕਿਛ ਜਾਣਦਾ, ਗੁਰਮੁਖ ਨਿਵਾਣਾ ਹੋ। ਅੰਤਰ ਅਗਿਆਨ ਹੋ ਬੁੱਧ ਹੈ, ਸੱਚ ਸ਼ਬਦ ਮਲ ਖੋ। ਕਿਉਂਕਿ ਜਦੋਂ ਸ਼ੁਰੂ ਵਿੱਚ ਆਪਾਂ ਗੁਰਬਾਣੀ ਨੂੰ ਸਮਝਣ ਲੱਗਦੇ ਹਾਂ, ਆਪਣੇ ਕੋਲ ਜਿਹੜਾ ਆਲੇ ਦੁਆਲੇ ਸੁਣਿਆ ਸੁਣਾਇਆ ਗਿਆਨ ਹੁੰਦਾ ਹੈ,
ਉਹਦੇ ਆਧਾਰ 'ਤੇ ਆਪਾਂ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਗੁਰਬਾਣੀ ਦੀ ਸਮਝ ਆ ਰਹੀ ਆ। ਅਤੇ ਇਸ ਕਰਕੇ ਇੱਥੇ ਗਰੀਬੀ ਵੇਸ ਇਹ ਹੈਗਾ, ਕਹਿੰਦੇ ਮਨ ਨੂੰ ਇਹ ਸਮਝਾਉਣਾ ਵੀ ਤੂੰ ਇਹ ਮਾਣ ਨਾ ਕਰਕੇ ਮੈਨੂੰ ਸਾਰਾ ਕੁਛ ਪਤਾ ਹੈਗਾ। ਗੁਰਮੁਖੀ ਨਿਮਾਣਾ ਹੋ, ਜਿਹੜੇ ਗੁਰਮੁਖ ਹੁੰਦੇ ਆ ਉਹ ਨਿਮਾਣੇ ਹੋ ਕੇ ਉਹ ਸਤਿਗੁਰ ਅੱਗੇ ਮਨ ਆਪਣਾ ਸੌਂਪ ਕੇ ਫਿਰ ਉਹ ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜੇ ਆਪਣੀ ਬੁੱਧੀ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹੜਾ ਉਹ ਆਪਣਾ ਦੀਪ ਤੌਰ ਜਿਹੜੀ ਮਲੀਨ ਹੋਇਆ ਹੈਗਾ, ਸੰਸਾਰ ਵਿੱਚੋਂ ਜੋ ਵੀ ਗਿਆਨ ਆਪਾਂ ਸੁਣਿਆ ਉਹਦੇ ਨਾਲ ਜਿਹੜੀ ਆਪਣਾ ਅਕਸ ਹੈ, ਆਪਣੀ ਜਿਹੜੀ ਅਕਲ ਹੈ ਉਹ ਸੰਸਾਰੀ ਬੁੱਧੀ ਹੈਗੀ ਆ। ਉਹਦੇ ਕਰਕੇ ਗੁਰਬਾਣੀ ਦੇ ਆਪਾਂ ਨੂੰ ਸਮਝ ਨਹੀਂ ਆਉਂਦੀ ਹੈ। ਇਸ ਕਰਕੇ ਮਨ ਨੂੰ ਕਿਹਾ ਕਿ ਤੂੰ ਆਪਣੀ ਜਿਹੜੀ ਚਤਰਾਈ ਆ, ਸਿਆਣਪ ਉਹਨੂੰ ਪਿੱਛੇ ਰੱਖ, ਕਿਉਂਕਿ ਤੇਰੇ ਅੰਦਰ ਜਿਹੜੀ ਅਗਿਆਨਤਾ ਵਾਲੀ ਬੁੱਧੀ ਹੈ, ਮੈਂ ਵਾਲੀ ਬੁੱਧੀ ਹੈ ਕਿ ਮੈਂ ਕੁਛ ਕਰਦਾ ਹੈਗਾ। ਉਹ ਕਹਿੰਦੇ ਮਨ ਧੋਵੋ ਸ਼ਬਦ ਲਾਗੋ ਹਾਰਸਿਓ ਰਹੋ ਚਿਤ ਲਾਏ। ਹੁਣ ਜੇ ਮਨ ਨੂੰ ਧੋਣਾ ਹੈਗਾ ਤੇ ਸੱਚ ਜਿਹੜਾ ਹੈਗਾ ਗੁਰਬਾਣੀ ਦਾ ਉਪਦੇਸ਼ ਹੈ, ਉਹਦੇ ਦੁਆਰਾ ਉਹਦੀ ਮੈਲ ਜਿਹੜੀ ਧੋਤੀ ਜਾ ਸਕਦੀ ਹੈ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਕਹਿੰਦੇ ਸੰਸਾਰ ਰੋਗੀ ਹੈ ਗਿਆ ਤੇ ਉਹਨੂੰ ਮੈਲ ਲੱਗ ਰਹੀ ਕਿਉਂਕਿ ਸੱਚ ਦਾ ਗਿਆਨ ਨਹੀਂ ਹੈਗਾ। ਝੂਠ ਦੇ ਗਿਆਨ ਨਾਲ ਜੇ ਮਨ ਨੂੰ ਧੋਣ ਦੀ ਕੋਸ਼ਿਸ਼ ਕਰਾਂਗੇ ਉਹਦੇ ਨਾਲ ਹੋਰ ਅੱਗੇ ਮੈਲ ਲੱਗ ਜਾਂਦੀ ਹੈਗੀ ਹੈ। ਇਸ ਕਰਕੇ ਮਨ ਜਿਹੜਾ ਹੈਗਾ, ਮਨ ਦੀ ਮਤ ਤਿਆਗੋ ਹਰ ਜਨ ਇਹ ਬਾਤ ਘਟੈ ਨਹੀਂ। ਕਿਉਂਕਿ ਮਨ ਦੀ ਮਤ ਨੂੰ ਪਿੱਛੇ ਛੱਡ ਕੇ ਜੋ ਗੁਰਬਾਣੀ ਦਾ ਉਪਦੇਸ਼ ਕਹਿੰਦਾ ਉਹਦੇ ਅਨੁਸਾਰ ਚੱਲਾਂਗੇ ਤਾਂ ਇਹਦੀ ਸਮਝ ਪੈਣੀ ਆ। ਹੋ ਨਿਵਾਣਾ ਸਤਿਗੁਰ ਅੱਗੇ ਮਤ ਕਿਛ ਆਪ ਲਿਖਾਵੇ, ਆਪਣੇ ਅਹੰਕਾਰ ਜਗਤ ਜਲਿਆ ਮਤ ਤੂੰ ਆਪਣਾ ਆਪ ਗਵਾਵੇ। ਨਿਮਾਣਾ ਹੋ ਕੇ, ਕਿਉਂਕਿ ਆਪਣੀ ਮਤ ਨਾਲ ਜੇ ਕੁਛ ਗੱਲ ਸਮਝਣ ਦੀ ਕੋਸ਼ਿਸ਼ ਕਰੇਗਾ, ਜਬ ਜਾਣੇ ਮੈਂ ਕਿਸ ਕਰ ਦੋ ਤਬ ਲਗ ਗਰਭ ਜੂਨ ਵਿੱਚ ਫਿਰਤਾ, ਤੇ ਉਹਦੇ ਨਾਲ ਤੂੰ ਆਪਣਾ ਹੰਕਾਰ ਵਾਲੀ ਬੁੱਧੀ ਦਾ ਪ੍ਰਗਟਾਵਾ ਕਰੇਗਾ, ਉਹਦੇ ਨਾਲ ਕੇ ਲਿਖਾ ਲਏਗਾ, ਆਪਣੀ ਅਗਿਆਨਤਾ ਹੀ ਤੇਰੀ ਅੱਗੇ ਉਹ ਆ ਜਾਏਗੀ। ਆਪਣੇ ਅਹੰਕਾਰ ਜਗਤ ਜਲਿਆ ਮਤ ਤੂੰ ਆਪਣਾ ਆਪ ਗਵਾਵੇ। ਕਿਉਂਕਿ ਆਪਣੇ ਅਹੰਕਾਰ ਕਰਕੇ, ਆਪਣੀ ਮਨ ਦੀ ਮਰਜ਼ੀ ਕਰਕੇ ਜਿਹੜਾ ਸੰਸਾਰ ਹੈ, ਜਗਤ ਉਹ ਜਲ ਰਿਹਾ ਹੈਗਾ। ਇਸ ਕਰਕੇ ਕਹਿੰਦੇ ਤੂੰ ਵੀ ਮਤ ਤੂੰ ਆਪਣਾ ਆਪ ਗਵਾਏ, ਕਿ ਤੂੰ ਵੀ ਨਾ ਕਿਤੇ ਇਹ ਉਹਨਾਂ ਦੇ ਪਿੱਛੇ ਲੱਗ ਕੇ ਜਾਂ ਇਸ ਮਤ ਦੇ ਜਾਂ ਇਸ ਅਕਲ ਦੇ ਪਿੱਛੇ ਲੱਗ ਕੇ ਆਪਣਾ ਨੁਕਸਾਨ ਨਾ ਕਰ ਲਵੇਂ। ਇਸ ਕਰਕੇ ਕਹਿੰਦੇ ਸਤਿਗੁਰ ਕੇ ਭਾਣੇ ਕਰੇ ਕਾਰ, ਸਤਿਗੁਰ ਕੇ ਭਾਣੇ ਲਾਗ ਰਹੋ, ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੈ ਮਨ ਨਿਵਾਣਾ ਹੋਏ ਰਹੋ। ਕਹਿੰਦੇ ਜੇ ਸਤਿਗੁਰ ਦੇ ਭਾਣੇ ਵਿੱਚ ਕਾਰ ਕਰੇਗਾ, ਜੀਵਨ ਬਤੀਤ ਕਰੇਗਾ ਤੇ ਸਤਿਗੁਰ ਕੇ ਭਾਣੇ ਲਾਗ ਰਹੋ, ਭਾਣੇ ਵਿੱਚ ਲੱਗਾ ਰਹੇਗਾ, ਭਾਵ ਜੋ ਗੁਰਬਾਣੀ ਦਾ ਉਪਦੇਸ਼ ਉਹਦੇ ਅਨੁਸਾਰ ਜੀਵਨ ਜੀਣ ਦੀ ਕੋਸ਼ਿਸ਼ ਕਰੇਗਾ। ਇਹ ਉਹ ਕਹੇ ਨਾਨਕ ਆਪ ਛੱਡ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਹਨ ਕਿ ਜੇ ਤੂੰ ਆਪਣੇ ਆਪ ਨੂੰ ਛੱਡ ਕੇ ਆਪਣੇ ਹੰਕਾਰ ਨੂੰ ਛੱਡੇਗਾ ਤਾਂ ਸੁੱਖ ਪਾਵੇਂਗਾ ਤੇ ਮਨ ਨਿਵਾਣਾ ਹੋਏ ਰਹੋ। ਇਸ ਤਰ੍ਹਾਂ ਜਿਹੜਾ ਮਨ ਉਹ ਨਿਵਾਣਾ ਹੋਇਆ ਰਹਿੰਦਾ ਹੈ। ਇਹ ਗਰੀਬੀ ਵੇਸ ਹੈਗਾ, ਰੱਖ ਗਰੀਬੀ ਵੇਸ। ਜਿਹੜਾ ਗਰੀਬੀ ਵੇਸ ਹੈਗਾ, ਜੇ ਮਨ ਨੀਵਾਂ ਹੋਇਆ ਹੈਗਾ, ਕਿਉਂਕਿ ਮਨ ਜੀਤੇ ਜਗ ਜੀਤ, ਕਿਉਂਕਿ ਮਨ ਨੂੰ ਜਿੱਤਣਾ ਹੈਗਾ। ਮਨ ਜਿਹੜਾ ਹੈਗਾ ਧਿਆਨ ਨੂੰ ਮਨ ਕਿਹਾ ਗਿਆ। ਆਪਣੇ ਧਿਆਨ ਵਿੱਚ ਜਿਹੜਾ ਹੈਗਾ ਨਾ ਅਗਿਆਨਤਾ ਹੈਗੀ ਆ। ਹਾਥ ਦੀਪਕ ਕੂਏ ਪਰੇ, ਹਰੇਕ ਨੂੰ ਪਰਮੇਸ਼ਰ ਨੇ ਬੁੱਧ ਦਿੱਤੀ ਹੈ ਤੇ ਫਿਰ ਵੀ ਖੂਹ ਵਿੱਚ ਡਿੱਗ ਰਿਹਾ ਹੈਗਾ ਅਗਿਆਨਤਾ ਕਰਕੇ, ਕਿਉਂਕਿ ਜੋ ਆਲੇ ਦੁਆਲੇ ਸੁਣਿਆ ਹੈ ਉਹਨੂੰ ਸੱਚ ਮੰਨਦਾ ਹੈ, ਜੋ ਦਿਸਦਾ ਉਹਨੂੰ ਸੱਚ ਮੰਨਦਾ ਹੈ, ਪਰ ਜਿਹੜਾ ਨਹੀਂ ਦਿਸਦਾ ਹੈਗਾ, ਜਿਹੜਾ ਆਪਣਾ ਮੂਲ ਹੈ ਉਹ ਦਿਖਾਈ ਤਾਂ ਦਿੰਦਾ ਨਹੀਂ ਹੈਗਾ, ਪਰ ਉਹਨੂੰ ਨਾ ਪਛਾਣਨ ਕਰਕੇ, ਜੋ ਦਿਖਦੀਆਂ ਚੀਜ਼ਾਂ ਨੂੰ ਸੱਚ ਮੰਨਣ ਕਰਕੇ ਝੂਠ ਪਿੱਛੇ ਲੱਗਿਆ ਹੋਇਆ ਹੈ। ਕਹਿੰਦੇ ਸਤਿਗੁਰ ਮਿਲੀਏ ਧਾਵਤ ਥਮਿਆ ਨਿਜ ਘਰ ਵਸਿਆ ਆਏ, ਨਾਮ ਬਿਹਾਜੇ ਨਾਮ ਲੈ ਨਾਮੇ ਰਹਿ ਸਮਾਏ। ਹੁਣ ਜੇ ਸੱਚ ਦਾ ਗਿਆਨ ਮਿਲ ਜਾਵੇ ਤਾਂ ਇਹ ਜਿਹੜਾ ਬਾਹਰ ਮਨ ਭੱਜਦਾ ਹੈਗਾ, ਇਹ ਆਪਣੇ ਨਿੱਜ ਘਰ ਵਿੱਚ ਵਸਦਾ, ਹਿਰਦੇ ਆਕਾਸ਼ ਵਿੱਚ ਵਸ ਜਾਂਦਾ ਹੈਗਾ ਤੇ ਆਪਣੇ ਮੂਲ ਨਾਲ ਮਿਲ ਜਾਂਦਾ ਹੈ। ਜਦੋਂ ਜਿਹੜਾ ਬਾਹਰਮੁਖੀ ਧਿਆਨ ਆ, ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਹੋ ਜਾਂਦਾ ਹੈਗਾ ਤਾਂ ਫਿਰ ਇਹ ਧਾਵਣ ਤੋਂ ਰੁਕ ਜਾਂਦਾ ਹੈਗਾ, ਭਾਵ ਬਾਹਰ ਭੱਜਣ ਤੋਂ ਹਟ ਜਾਂਦਾ ਹੈ। ਜਦੋਂ ਆਪਣੀਆਂ ਮਾਇਆ ਦੀਆਂ ਇਛਾਵਾਂ ਨੂੰ ਸੁੰਨ ਕਰ ਲੈਂਦਾ ਹੈ, ਉਹਨਾਂ ਤੋਂ ਮੂੰਹ ਮੋੜ ਲੈਂਦਾ ਹੈ, ਤਾਂ ਉਹ ਸ਼ਬਦ ਦੀ ਵਿਚਾਰ ਕਰਦਾ ਹੈ, ਧਾਵਣ ਤੋਂ ਥੰਮ ਜਾਂਦਾ ਹੈ। ਕਿ ਧੰਮਦਾ ਤਾਂ ਹੈ ਜਦੋਂ ਮਾਇਆ ਦੀਆਂ ਇੱਛਾ ਵਿੱਚ ਭੱਜਦਾ ਤਾਂ ਬਾਹਰਮੁਖੀ ਧਿਆਨ ਹੁੰਦਾ ਹੈ, ਪਰ ਜਦੋਂ ਸੱਚ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਤਾਂ ਇਹ ਅੰਤਰਮੁਖੀ ਹੁੰਦਾ ਹੈ। ਤੇ ਜਦੋਂ ਅੰਤਰਮੁਖੀ ਹੁੰਦਾ, ਕਹਿੰਦੇ ਨਾਮ ਬਿਹਾਜੇ ਨਾਮ ਲੈ ਨਾਮੇ ਰਹਿ ਸਮਾਏ। ਜੇ ਸ਼ਬਦ ਦੀ ਵਿਚਾਰ ਗੁਰਬਾਣੀ ਦੇ ਉਪਦੇਸ਼ ਵਿਚਾਰ ਕਰਾਂਗੇ, ਉਹਦੇ ਵਿੱਚੋਂ ਨਾਮ ਹੀ ਮਿਲੂਗਾ, ਅਕਲ ਪ੍ਰਾਪਤ ਹੋਊਗੀ, ਫਿਰ ਉਹ ਨਾਮ ਵਿੱਚ ਹੀ ਆਪਾਂ ਸਮਾ ਜਾਂਦੇ ਹਾਂ। ਕਿਉਂਕਿ ਜਿੱਦਾਂ ਦਾ ਆਪਾਂ ਗਿਆਨ ਲੈਂਦੇ ਹਾਂ ਤੇ ਜੇ ਉਹ ਗਿਆਨ ਆਪਣੇ ਉੱਤੇ ਧਾਰਨ ਕਰ ਲੈਂਦੇ ਹਾਂ ਤਾਂ ਆਪਾਂ ਉਹੋ ਜਿਹੇ ਬਣ ਜਾਂਦੇ ਹਾਂ। ਜੇ ਕੋਈ ਡਾਕਟਰੀ ਦਾ ਗਿਆਨ ਲੈਂਦਾ ਤਾਂ ਡਾਕਟਰ ਬਣ ਜਾਂਦਾ ਹੈ, ਜੇ ਕੋਈ ਅਕਾਊਂਟੈਂਟ ਦਾ ਗਿਆਨ ਲੈਂਦਾ ਤਾਂ ਅਕਾਊਂਟੈਂਟ ਬਣ ਜਾਂਦਾ। ਇਸੇ ਤਰ੍ਹਾਂ ਜੇ ਗੁਰਬਾਣੀ ਦਾ ਗਿਆਨ ਆਪਣੀ ਮਨ ਦੀ ਮਤ ਛੱਡ ਕੇ ਲੈ ਲਵੇ, ਗੁਰਬਾਣੀ ਨੂੰ ਆਪਣਾ ਆਧਾਰ ਬਣਾ ਲਵੇ, ਤਾਂ ਗੁਰਬਾਣੀ ਦਾ ਰੂਪ ਬਣ ਜਾਂਦਾ ਹੈ। ਫਿਰ ਉਹ ਗਿਆਨ ਦੀ ਹੀ ਗੱਲ ਕਰੂਗਾ। ਕਹਿੰਦੇ ਧਾਵਤ ਥੰਮਿਆ ਸਤਿਗੁਰ ਮਿਲਿਆ, 10ਵਾਂ ਦੁਆਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਜਦੋਂ ਕਹਿੰਦੇ ਸੱਚ ਦਾ ਗਿਆਨ ਮਿਲਦਾ ਹੈ ਤੇ ਮਨ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਹੋ ਜਾਂਦਾ ਹੈ
ਉਹ ਨਿਸ਼ਾਨੀ ਹੈ ਕਿ ਉਦੋਂ ਇਹਨੇ ਦਸਮ ਦੁਆਰ ਪਾਇਆ ਹੈ, ਇਹਨੂੰ ਦਸਮ ਦੁਆਰ ਦੀ ਸਮਝ ਹੈਗੀ ਆ। ਜਿਹਦਾ ਮਨ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਹੋ ਗਿਆ ਹੈ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦਾ ਹੈ, ਤਾਂ ਉਹਨੂੰ ਸਮਝ ਲਓ ਕਿ ਸੱਚ ਦਾ ਗਿਆਨ ਮਿਲਿਆ ਹੈ ਤੇ ਉਹਨੂੰ ਦਸਮ ਦੁਆਰ ਦੀ ਸਮਝ ਆ ਗਈ ਹੈ। ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਕਿਉਂਕਿ ਜਦੋਂ ਹਿਰਦੇ ਵਿੱਚ ਵਿਚਾਰ ਕਰਦੇ ਹਾਂ ਉੱਥੇ ਅੰਮ੍ਰਿਤ ਭੋਜਨ ਮਿਲਦਾ। ਅੰਮ੍ਰਿਤ ਭੋਜਨ ਭਾਵ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚੋਂ ਅੰਮ੍ਰਿਤ ਭਾਵ ਗੁਰਬਾਣੀ ਦੀ ਸਮਝ ਆਉਂਦੀ ਹੈ, ਨਾਮ ਮਿਲਦਾ ਹੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਬਿਰਲਾ ਪੀਵੈ। ਹੁਣ ਉਹਨੂੰ ਅੰਮ੍ਰਿਤ ਰਸ ਵੀ ਕਿਹਾ ਗਿਆ ਤੇ ਕੀਰਤਨ ਦਾ ਮਤਲਬ ਅੰਦਨ ਕੀਰਤਨ ਕੇਵਲ ਵਿਖਾਨ, ਜਿਹੜਾ ਗੁਰਬਾਣੀ ਦਾ ਵਿਖਿਆਨ ਕਰਨਾ, ਗੁਰਬਾਣੀ ਦੀ ਵਿਚਾਰ ਕਰਨੀ, ਉਹਨੂੰ ਕੀਰਤਨ ਕਿਹਾ। ਕੀਰਤਨ ਜਿਹੜਾ ਕਰਦਾ ਹੈਗਾ, ਹੁਣ ਜਿਹੜਾ ਗੁਰਬਾਣੀ ਦੀ ਵਿਚਾਰ ਕਰਦਾ ਉਹ ਅੰਮ੍ਰਿਤ ਭੋਜਨ ਹੈ। ਉਹਦੇ ਨਾਲ ਜਾਗਰਤ ਅਵਸਥਾ ਹੁੰਦੀ ਹੈ। ਜਾਗਰਤ ਅਵਸਥਾ ਵਿੱਚ ਹੋ ਕੇ ਸਾਵਧਾਨ ਇਕਾਗਰਚਿਤ ਹੋ ਕੇ ਜਿਹਨੂੰ ਸੁਣਦਾ ਹੈ ਕਿ ਉਸ ਸ਼ਬਦ ਜਿਹੜਾ ਹਰੇਕ ਦੇ ਹਿਰਦੇ ਵਿੱਚ ਜਿਹੜਾ ਸ਼ਬਦ ਗੁਰੂ ਸਪਰਸ਼ ਕਰਦਾ, ਉਹਦੇ ਨਾਲ ਸਾਰੀ ਸ੍ਰਿਸ਼ਟੀ ਆ ਉਹ ਪਰਮੇਸ਼ਰ ਨੇ ਬੰਨੀ ਹੋਈ ਹੈ। ਜਿਤ ਸ਼ਬਦ ਜਗਤ ਥੰਮ ਰਹਾ, ਕਿਉਂਕਿ ਜਗਤ ਨੂੰ ਉਹਨੇ ਆਪਣੇ ਕੰਟਰੋਲ ਵਿੱਚ ਕੀਤਾ ਹੋਇਆ ਹੈ ਉਸ ਸ਼ਬਦ ਨਾਲ। ਫਿਰ ਉਸ ਸ਼ਬਦ ਦੇ ਨਾਲ ਮਨ ਜੁੜ ਜਾਂਦਾ ਹੈ। ਜੇ ਮਨ ਜਿਹੜਾ ਹੈਗਾ ਪਹਿਲਾਂ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਏ, ਫਿਰ ਸੱਚ ਦਾ ਗਿਆਨ ਇਹਨੂੰ ਮਿਲਦਾ ਹੈ। ਸੱਚ ਦਾ ਗਿਆਨ ਜਿੱਥੇ ਮਿਲਦਾ ਉਹਨੂੰ ਦਸਮ ਦੁਆਰ ਕਿਹਾ ਹੈ। ਕਹਿੰਦੇ ਉੱਥੇ ਕੀ ਹੁੰਦਾ, ਕਹਿੰਦੇ ਅੰਮ੍ਰਿਤ ਭੋਜਨ। ਜੇ ਤਾਂ ਆਪਾਂ ਨੂੰ ਅੰਮ੍ਰਿਤ ਭੋਜਨ ਸੱਚ ਦੇ ਗਿਆਨ ਦੀ ਸਮਝ ਆ ਰਹੀ ਹੈ ਤਾਂ ਆਪਾਂ ਨੂੰ ਦਸਮ ਦੁਆਰ ਦਾ ਪਤਾ ਲੱਗਿਆ ਹੈ, ਤਾਂ ਹੀ ਆ ਰਹੀ ਹੈਗੀ ਆ। ਪਰ ਆਪਣੇ ਕੋਲ ਜੇ ਸੱਚ ਦਾ ਗਿਆਨ ਨਹੀਂ ਹੈਗਾ, ਜੇ ਗੁਰਬਾਣੀ ਦਾ ਉਪਦੇਸ਼ ਨਹੀਂ ਉੱਥੇ ਹੈਗਾ ਤੇ ਹੋਰ ਉਪਦੇਸ਼ ਹੈਗਾ, ਤਾਂ ਆਪਾਂ ਦਸਮ ਦੁਆਰ ਵਿੱਚ ਨਹੀਂ, ਤ੍ਰਿਕੁਟੀ ਵਿੱਚ ਹੈਗੇ ਆ। ਕਿਉਂਕਿ ਤ੍ਰਿਕੁਟੀ ਤੋਂ ਜਿਹੜਾ ਮਨ ਉਹ ਸੰਸਾਰ ਨਾਲ ਜੁੜਦਾ ਹੈਗਾ। ਹੁਣ ਮਨ ਨੂੰ ਜੇ ਹਾਲੀ ਬਣਾਉਣਾ ਹੈਗਾ ਤੇ ਹਿਰਦੇ ਵਿੱਚ ਨਾਮ ਬੀਜਣਾ ਹੈਗਾ, ਤਾਂ ਇਹਨੂੰ ਬਾਹਰਮੁਖੀ ਤੋਂ ਅੰਤਰਮੁਖੀ ਦਾ ਧਿਆਨ ਕਰਨਾ ਪਊਗਾ। ਜਦੋਂ ਅੰਤਰਮੁਖੀ ਧਿਆਨ ਕਰਾਂਗੇ, ਫਿਰ ਜਿਹੜਾ ਗੁਰਬਾਣੀ ਦੇ ਉਪਦੇਸ਼ ਦੀ ਆਪਾਂ ਵਿਚਾਰ ਕਰਦੇ ਹਾਂ, ਉਹ ਜਿਹੜਾ ਬੀਜ ਹੈਗਾ ਉਹ ਅੰਦਰ ਬੀਜਿਆ ਜਾਂਦਾ ਹੈ। ਕਹਿੰਦੇ ਪਹਿਲਾਂ ਦੇ ਜੜ ਅੰਦਰ ਹੀ ਪਿੱਛੇ ਹੋਵੇ ਛਾਂ। ਹੁਣ ਜੇ ਆਪਾਂ ਸੱਚ ਦੇ ਗਿਆਨ ਨੂੰ ਅੰਦਰ ਬੀਜਾਂਗੇ ਤਾਂ ਹੀ ਉਹ ਅੰਦਰੋਂ ਬਾਹਰ ਆਊਗਾ। ਬਾਅਦ ਵਿੱਚ ਕਹਿੰਦੇ ਜੋ ਵਸਤ ਪਾਏ ਭਾਂਡੇ ਵਿੱਚ ਸਾ ਨਿਕਲੇ। ਹੁਣ ਜਿਹੜੀ ਭਾਂਡੇ ਵਿੱਚ ਵਸਤਾ ਪਾਉਣੀ ਹੈ, ਜੇ ਆਪਾਂ ਨਾਮ ਬੀਜਾਂਗੇ ਤਾਂ ਵਿੱਚੋਂ ਅੰਦਰੋਂ ਨਾਮ ਹੀ ਆਉਣਾ, ਤੇ ਜੇ ਹੰਕਾਰ ਬੀਜਾਂਗੇ ਤਾਂ ਉਹ ਹੰਕਾਰ ਹੀ ਆਊਗਾ। ਜੇ ਮਾਇਆ ਦਾ ਗਿਆਨ ਬੀਜਾਂਗੇ ਉਹਦੇ ਵਿੱਚ ਤਾਂ ਮਾਇਆ ਦੀਆਂ ਗੱਲਾਂ ਹੋਣਗੀਆਂ। ਫਿਰ ਇਸ ਕਰਕੇ ਸਾਚ ਨਾਮ ਉਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਿਉਂਕਿ ਸੱਚ ਦਾ ਜਿਹੜਾ ਜਿਹਨਾਂ ਦਾ ਆਧਾਰ ਹੁੰਦਾ ਉਹਨਾਂ ਦੀ ਜਿਹੜੀ ਭੁੱਖ ਹੈਗੀ ਆ, ਮਾਇਆ ਦੀ ਭੁੱਖ ਜਿਹੜੀ ਹੈਗੀ ਆ, ਉਹ ਖਤਮ ਹੁੰਦੀ ਆ। ਜਿਹੜੀ ਸਰੀਰਕ ਲੋੜ ਹੈ ਉਹਨੂੰ ਮਨਾ ਨਹੀਂ ਕੀਤਾ ਗਿਆ ਹੈ, ਪਰ ਜਿਹੜਾ ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆ ਭਾਰ, ਜੇ ਸਾਰੇ ਸੰਸਾਰ ਦੀਆਂ ਚੀਜ਼ਾਂ ਚਾਹੁੰਦਾ ਤਾਂ ਉਹਨੂੰ ਭੁੱਖ ਹੈ, ਪਰ ਜਿਹੜੀ ਸਰੀਰਕ ਲੋੜ ਆ ਉਹ ਲੋੜ ਹੁੰਦੀ ਹੈ, ਭੁੱਖ ਨਹੀਂ ਹੁੰਦੀ ਹੈ। ਇਸ ਕਰਕੇ ਭਾਉ ਕਰਮ ਕਰ ਜਮਸੀ ਸੇ ਕਰ ਭਾਗਟ ਦੇਖ। ਫਿਰ ਉਹ ਜੇ ਅੰਦਰ ਭੁੱਖ ਪੈਦਾ ਹੋ ਗਈ ਸੱਚ ਦੇ ਗਿਆਨ ਲਈ ਤੇ ਉਹ ਫਿਰ ਜੰਮੂਗਾ, ਤੇ ਜਿਵੇਂ ਜਿਵੇਂ ਗਿਆਨ ਅੰਦਰੋਂ ਉਹ ਫਿਰ ਸਮਝ ਆਏਗੀ ਤਾਂ ਉਹਦੇ ਨਾਲ ਫਿਰ ਵਡਭਾਗੀ ਹੋ ਜਾਏਗਾ। ਫਿਰ ਕਹਿੰਦੇ ਸੇ ਕਰ ਭਾਗਟ ਦੇਖ, ਫਿਰ ਉਹ ਭਾਗਾਂ ਵਾਲੇ ਘਰ ਨੂੰ ਤੂੰ ਦੇਖੇਗਾ, ਆਪਣੇ ਹਿਰਦੇ ਨੂੰ ਦੇਖੇਗਾ, ਹਿਰਦੇ ਵਿੱਚੋਂ ਗਿਆਨ ਮਿਲੂਗਾ। ਬਾਬਾ ਮਾਇਆ ਸਾਥ ਨਾ ਹੋਏ, ਇਹਨੂੰ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਏ ਰਹਾਓ। ਸਤਿਗੁਰੂ ਨਾਨਕ ਦੇਵ ਜੀ ਕਹਿ ਰਹੇ ਹਨ ਕਿ ਬਾਬਾ ਮਾਇਆ ਸਾਥ ਨਾ ਹੋਏ। ਜਿਹੜਾ ਹੁਕਮ ਕਹਿ ਰਿਹਾ ਹੈਗਾ ਆਪਾਂ ਨੇ ਸਾਰੇ ਜੀਵਾਂ ਨੂੰ ਉਪਦੇਸ਼ ਹੈਗਾ ਕਿ ਮਾਇਆ ਜਿਹੜੀ ਉਹ ਤੇਰੇ ਨਾਲ ਜਾਣ ਵਾਲੀ ਨਹੀਂ ਹੈਗੀ ਆ। ਇਨ ਮਾਇਆ ਜਗ ਮੋਹਿਆ, ਇਹ ਮਾਇਆ ਨੇ ਜਿਹੜਾ ਸਾਰਾ ਸੰਸਾਰ ਮੋਹਿਆ ਹੈ, ਇਹ ਕੋਈ ਵਿਰਲਾ ਬੁੱਝਦਾ ਹੈ ਤੇ ਇਹ ਸਾਰਾ ਸੰਸਾਰ ਇਹਦੀ ਅਟੈਚਮੈਂਟ ਕਰਕੇ ਤੇ ਫਸਿਆ ਹੋਇਆ ਹੈਗਾ, ਉਹਦੇ ਪਿੱਛੇ ਭੱਜ ਰਿਹਾ ਹੈਗਾ, ਪਰ ਅਖੀਰ ਵਿੱਚ ਹਾਸਲ ਕੁਛ ਨਹੀਂ ਹੋਣ ਵਾਲਾ। ਰਹਾਓ ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਬਤ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰੱਖ, ਵਣਜਾਰਿਆਂ ਸਿਓ ਵਣਜ ਕਰ, ਲੈ ਲਾਹਾ ਮਨ ਹੱਸ। ਹਾਣ ਹਟ ਕਰ ਆਰਜਾ, ਮੂਲ ਜਾਣ ਗੱਲਾਂ ਕਰੇ, ਹਾਣ ਲਾਏ ਹਾਣ, ਲਵ ਨਾ ਚੱਲੇ ਸੱਚ ਰਹੇ, ਸੋ ਵਿਸ਼ਟ ਪ੍ਰਵਾਨ। ਹੁਣ ਹਾਣ ਲਾਏ ਹਾਣ ਦਾ ਮਤਲਬ ਹੈਗਾ ਕਿ ਆਪਣਾ ਜਿਹੜਾ ਮੂਲ ਹੈਗਾ ਉਹਨੂੰ ਬੁੱਝਣਾ ਹੈਗਾ, ਉਹਨੂੰ ਸਮਝਣਾ ਹੈਗਾ। ਤੇ ਜੇ ਉਹਨੂੰ ਸਮਝ ਲਿਆ, ਕਿਉਂਕਿ ਉਹ ਹੁਕਮੀ ਬੰਦਾ ਹੈ ਤੇ ਮਨ ਵੀ ਜੇ ਹੁਕਮ ਅਨੁਸਾਰੀ ਹੋ ਜਾਊਗਾ, ਦੋਨਾਂ ਦੇ ਵਿਚਾਰ ਇੱਕ ਹੋ ਜਾਣਗੇ, ਤਾਂ ਫਿਰ ਇਹ ਇੱਕ ਦੂਸਰੇ ਦਾ ਕਹਿੰਦੇ ਮੇਰਾ ਹਾਣੀ ਹੈ। ਹਾਣੀ ਦਾ ਮਤਲਬ ਬਰਾਬਰ ਦਾ ਹੈਗਾ। ਜੇ ਦੋਨਾਂ ਦਾ ਗਿਆਨ ਇੱਕ ਹੈਗਾ, ਜੇ ਦੋਨਾਂ ਦੀ ਫਿਲਾਸਫੀ ਇੱਕ ਹੈਗੀ ਹੈ, ਤਾਂ ਉਹ ਹਾਣ ਲਾਏ ਹਾਣ ਹੈਗੇ। ਤੇ ਕਹਿੰਦੇ ਲਵ ਨਾ ਚੱਲੇ ਸੱਚ ਰਹੇ, ਸੋ ਬਿਸ਼ਟ ਪ੍ਰਵਾਨ। ਤੇ ਜੇ ਅੰਦਰ ਲਵ ਜਿਹੜਾ ਹੈਗਾ, ਅੰਦਰ ਜਿਹੜੀ ਮਾਇਆ ਦੀਆਂ ਛਾਵਾਂ ਨਾ ਚੱਲਣ, ਮਾਇਆ ਦੀਆਂ ਛਾਵਾਂ ਵੱਲੋਂ ਮਨ ਮੂੰਹ ਮੋੜ ਲਵੇ, ਤਾਂ ਇਹ ਸੱਚ ਬਣ ਜਾਂਦਾ ਹੈਗਾ। ਤੇ ਸੋ ਬਿਸ਼ਟ ਪ੍ਰਵਾਨ, ਉਹ ਜਿਹੜਾ ਮਨ ਹੈਗਾ ਉਹ ਵੀ ਫਿਰ ਉਹ ਪ੍ਰਵਾਨ ਹੋ ਜਾਂਦਾ। ਦੋਨੇ ਜਦੋਂ ਮਨ ਤੇ ਚਿੱਤ ਇੱਕ ਹੋ ਜਾਂਦੇ ਹਨ, ਤਾਂ ਇਹ ਫਿਰ ਹਾਣ ਆਪਣੇ ਮੂਲ ਨੂੰ ਜਾਣ ਲੈਂਦਾ। ਹਾਣ ਹਟ ਕਰ ਆਰਜਾ, ਹੁਣ ਜੇ ਆਪਣੇ ਮੂਲ ਨੂੰ ਜਾਣ ਲਵੇ ਤੇ ਉਹਦੇ ਅਨੁਸਾਰ ਚੱਲੇ ਤੇ ਉਹ ਅੱਗੇ ਹੁਕਮ ਅਨੁਸਾਰੀ ਆ ਰਜਾ ਭਾਵ ਹੁਕਮ ਦੇ ਅਨੁਸਾਰ ਹੀ ਚੱਲੇ, ਉਹਦੀ ਰਜਾ ਵਿੱਚ ਚੱਲੇ। ਸੱਚ ਨਾਮ ਕਰ ਬਤ, ਫਿਰ ਤਾਂ ਸੱਚ ਦਾ ਗਿਆਨ ਉਹ ਜਿਹੜੀ ਵੱਖਰ ਹੈ ਉਹਦਾ ਹੀ ਵਪਾਰ ਕਰੇ। ਸੁਰਤ ਸੋਚ ਕਰ ਭਾਂਡਸਾਲ,
ਜਿਹੜੀ ਸੁਰਤ ਜਿਹੜਾ ਧਿਆਨ ਸਿਰਫ ਸੋਚ ਜਿਹੜੀ ਹੈਗੀ ਉਹ ਸੱਚ ਦੀ ਹੋਵੇ, ਸੱਚ ਦੀ ਹੀ ਵਿਚਾਰ ਹੋਵੇ। ਕਰ ਭਾਂਡ ਰਸਾਲ, ਹੁਣ ਜਿਹੜਾ ਹਿਰਦਾ ਆਕਾਸ਼ ਹੈਗਾ, ਜਿਹੜਾ ਹਿਰਦਾ ਹੈਗਾ ਉਹਦੇ ਵਿੱਚ ਇਹ ਜਿਹੜਾ ਗਿਆਨ ਦੀ ਵਿਚਾਰ ਕਰਨੀ ਆ। ਰਾਮ ਨਾਮ ਜਪ ਹਿਰਦੇ ਮਾਏ, ਜਿਹੜਾ ਰਾਮ ਦਾ ਗਿਆਨ ਹੈਗਾ, ਆਪਣੇ ਮੂਲ ਦਾ ਗਿਆਨ ਆ, ਸੱਚ ਦਾ ਗਿਆਨ ਹੈਗਾ, ਉਹਦੀ ਜਿਹੜੀ ਵਿਚਾਰ ਉਹ ਹਿਰਦੇ ਵਿੱਚ ਕਰਨੀ ਹੈ, ਤ੍ਰਿਕੁਟੀ ਵਿੱਚ ਬੈਠ ਕੇ ਨਹੀਂ ਕਰਨੀ। ਤੀਨ ਨਦੀ ਤ੍ਰਿਕੁਟੀ ਮਾਹੇ ਹਉਮੈ ਕਸਮ ਧੋਵੈ ਨਾਹੇ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਜੇ ਆਪਣੇ ਸਰੀਰ ਦੇ ਖਾਤਰ ਜੇ ਆਪਾਂ ਸਾਰਾ ਕੁਝ ਜੋ ਕੁਝ ਇਕੱਠਾ ਕਰਦਾ ਉਹ ਤ੍ਰਿਕੁਟੀ ਵਿੱਚ ਬੈਠ ਕੇ ਇਕੱਠਾ ਕਰਦਾ ਹੈਗਾ। ਤ੍ਰਿਕੁਟੀ ਨਾਲ ਸੰਸਾਰ ਨਾਲ ਜੁੜਦਾ ਹੈ ਤ੍ਰਿਕੁਟੀ ਤੋਂ, ਤੇ ਉਹਨੂੰ ਛੱਡ ਕੇ ਜੇ ਹਿਰਦੇ ਵਿੱਚ ਸੱਚ ਦੀ ਵਿਚਾਰ ਕਰੇ ਤਾਂ ਫਿਰ ਉਹਦੇ ਵਿੱਚ ਜਿਹੜਾ ਸੱਚ ਦੀ ਵਿਚਾਰ ਵਿੱਚ ਜਿਹੜਾ ਗਿਆਨ ਹੁੰਦਾ ਹੈ ਉਹਨੂੰ ਆਪਣੇ ਅੰਦਰ ਜੇ ਕੋ ਖਾਵੇ ਜੇ ਕੋ ਪੁੰਚੇ ਤਿਸਕਾ ਹੋਏ ਉਧਾਰੂ। ਤੇ ਜੇ ਉਹ ਗਿਆਨ ਨੂੰ ਫਿਰ ਅੱਗੇ ਆਪਣੇ ਉੱਤੇ ਲਾਗੂ ਵੀ ਕਰੇ। ਮਨ ਕਾ ਪੈਖਰ ਤੋਂ ਛੁੱਟੇ ਜੋ ਉੱਪਰ ਲਾਦਾ, ਕਿਉਂਕਿ ਮਨ ਦਾ ਜਿਹੜਾ ਸੁਭਾਅ ਚੇਂਜ ਤਾਂ ਹੋਣਾ ਜੇ ਆਪਾਂ ਸੱਚ ਦੇ ਗਿਆਨ ਉੱਤੇ ਲੱਦਾਂਗੇ। ਸੋਚ ਜਿਹੜੀ ਹੈਗੀ ਉਹ ਸੱਚ ਵਾਲੀ ਸੋਚ ਬਣਾਉਣੀ ਹੈਗੀ ਤੇ ਉਹਦੇ ਵਿੱਚ ਸੱਚ ਦੇ ਗਿਆਨ ਦਾ ਜਿਹੜਾ ਹੈਗਾ ਵਿਚਾਰ ਕਰਨੀ ਹੈ। ਵਣਜਾਰਿਆਂ ਸੋ ਵਣਜ ਕਰ ਲੈ ਲਾਹਾ ਮਨ ਹੱਸ। ਫਿਰ ਵਣਜ ਜਿਹੜਾ ਕੋਈ ਸਮਝਦਾਰ, ਜਿਹੜਾ ਕੋਈ ਗੁਰਬਾਣੀ ਦੇ ਉਪਦੇਸ਼ ਨੂੰ ਸਮਝਦਾ ਹੈ, ਸਮਝਣਾ ਚਾਹੁੰਦਾ ਹੈ, ਉਹਨਾਂ ਨਾਲ ਜਿਹੜਾ ਵਣਜ ਵੀ ਫਿਰ ਸੱਚ ਦੇ ਗਿਆਨ ਦਾ ਕਰਨਾ, ਨਿਰਾਕਾਰ ਸਰੂਪ ਦੀ ਹੀ ਗੱਲ ਕਰਨੀ ਹੈ। ਫਿਰ ਤੈਨੂੰ ਲਾਹਾ ਮਿਲੇਗਾ ਤੇ ਮਨ ਖਿੜਿਆ ਹਰਿਆ ਬਾਗ ਹੋ ਜਾਊਗਾ। ਗੁਰਬਾਣੀ ਦਾ ਬਚਨ ਹੈ, ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ, ਤਾਂ ਵਪਾਰੀ ਜਾਣੀਏ ਲਾਹਾ ਲੈ ਜਾਓ। ਕਰਮ ਹੋਏ ਸਤਿਗੁਰ ਮਿਲੇ ਬੂਝੇ ਵਿਚਾਰਾ, ਨਾਮ ਬਖਾਣੇ ਸੁਣੇ ਨਾਮੇ ਵਿਵਹਾਰਾ। ਹਿਰਦਾ ਭੂਮੀ ਹੈਗੀ, ਹਿਰਦੇ ਨੂੰ ਭੂਮੀ ਕਿਹਾ ਗਿਆ। ਧਰਮ ਦਾ ਮਤਲਬ ਬੋਲੀਏ ਸੱਚ, ਧਰਮ ਸੱਚ ਬੋਲੀਏ। ਜੇ ਸੱਚ ਬੋਲਦੇ ਆ, ਸੱਚ ਦੀ ਗੱਲ ਕਰਦੇ ਤਾਂ ਧਰਮ ਹੈਗਾ। ਚਾਹੇ ਗਿਆਨ ਤੇ ਧਰਮ ਹੈ, ਜਹਾਂ ਝੂਠ ਤੇ ਪਾਪ। ਜਿਹੜਾ ਵੀ ਧਰਮ ਦਾ ਆਪਾਂ ਕਰਮ ਕਰਦੇ ਹਾਂ, ਜੇ ਉਹਦੇ ਵਿੱਚੋਂ ਸੱਚ ਦਾ ਗਿਆਨ ਮਿਲਦਾ ਹੈਗਾ ਤਾਂ ਧਰਮ ਹੈਗਾ। ਜੇ ਵਿੱਚੋਂ ਸੱਚ ਦਾ ਗਿਆਨ ਤਾਂ ਮਿਲਦਾ ਹੀ ਨਹੀਂ ਹੈਗਾ। ਕਹਿੰਦੇ ਪਾਠ ਪੜ੍ਹਿਓ ਔਰ ਵੇਦ ਵਿਚਾਰੇ, ਨਿਵਲ ਭੁਅੰਗਮ ਸਾਧੇ, ਪੰਜ ਜਨਾ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧੀ ਬਾਧੇ। ਤੇ ਜੇ ਆਪਣੇ ਹਿਸਾਬ ਨਾਲ ਕਰਮ ਕਰ ਰਿਹਾ ਹੈਗਾ, ਪਾਠ ਪੜ੍ਹ ਰਿਹਾ ਹੈਗਾ ਤੇ ਜਿੰਨੇ ਵੀ ਉਹ ਕੰਮ ਸਾਰੇ ਕਰ ਰਿਹਾ, ਪਰ ਉਹਦੇ ਨਾਲ ਇਹਦਾ ਜਿਹੜਾ ਹੈਗਾ ਮਨ ਸ਼ੁੱਧ ਨਹੀਂ ਹੋਣ ਵਾਲਾ। ਤੇ ਜੇ ਮਨ ਸ਼ੁੱਧ ਨਹੀਂ ਹੋਇਆ ਤਾਂ ਫਿਰ ਜੋ ਵੀ ਕਰਮ ਕਰ ਰਿਹਾ ਹੈ ਉਹ ਇਹਦਾ ਫਾਇਦਾ ਕਰਨ ਵਾਲਾ ਨਹੀਂ ਹੈਗਾ। ਇਸ ਕਰਕੇ ਕਹਿੰਦੇ ਧਰਮ ਭੂਮ ਸਤ ਬੀਜ ਕਰ। ਹਿਰਦੇ ਨੂੰ ਜਿਹੜਾ ਭੂਮੀ ਹੈ, ਹਿਰਦਾ ਭੂਮੀ ਮੰਨ ਲਾ, ਜਿਵੇਂ ਖੇਤ ਮੰਨ ਲਾ, ਉਹਦੇ ਵਿੱਚ ਸੱਚ ਦਾ ਬੀਜ ਬੋ, ਸੱਚ ਦਾ ਗਿਆਨ ਭਾਵ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰ ਕਰਕੇ ਜਿਹੜੀ ਸਮਝ ਉਹ ਅੰਦਰ ਹਿਰਦੇ ਵਿੱਚ ਰੱਖ। ਐਸੀ ਕਿਰਸ ਕਮਾਓ, ਜੇ ਇਸ ਤਰ੍ਹਾਂ ਦੀ ਤੂੰ ਕਿਰਸ ਕਮਾਵੇਂਗਾ, ਹਰ ਜਨ ਨਾਮੇ ਕੇ ਵਪਾਰੀ, ਤਾਂ ਤੈਨੂੰ ਵਪਾਰੀ ਜਾਣਿਆ ਜਾਊਗਾ, ਤਾਂ ਤੂੰ ਲਾਹਾ ਲੈ ਕੇ ਜਾਵੇਂਗਾ ਇੱਥੋਂ। ਕਰਮ ਹੋਵੇ ਸਤਿਗੁਰ ਮਿਲੇ ਬੂਝੇ ਵਿਚਾਰਾ। ਕਹਿੰਦੇ ਜਦੋਂ ਬਖਸ਼ਿਸ਼ ਹੁੰਦੀ ਹੈ ਫਿਰ ਸੱਚ ਦਾ ਗਿਆਨ ਮਿਲਦਾ ਹੈਗਾ। ਗੁਰਬਾਣੀ ਦੇ ਉਪਦੇਸ਼ ਦੀ ਜਦੋਂ ਵਿਚਾਰ ਕਰਦੇ ਹਾਂ ਉਹਦੇ ਨਾਲ ਹੌਲੀ ਹੌਲੀ ਆਪਣੇ ਤੇ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ। ਉਸ ਬਖਸ਼ਿਸ਼ ਦੇ ਨਾਲ ਸੱਚ ਦੇ ਗਿਆਨ ਦੀ ਸਮਝ ਆਉਂਦੀ ਆ ਤੇ ਜਿਹੜੀ ਵਿੱਚ ਵਿਚਾਰ ਪਾਈ ਗਈ ਹੈ, ਜਿਹੜਾ ਵਿੱਚ ਗਿਆਨ ਪਾਇਆ ਗਿਆ ਹੈ, ਉਹ ਬੁੱਝਿਆ ਜਾਂਦਾ, ਉਹਦੀ ਸਮਝ ਆਉਂਦੀ ਹੈ। ਫਿਰ ਕਹਿੰਦੇ ਨਾਮ ਬਖਾਣੇ ਸੁਣੇ ਨਾ। ਫਿਰ ਨਾਮ ਦੀ ਵਿਆਖਿਆ ਕਰਦਾ ਹੈਗਾ ਤੇ ਅੰਦਰ ਹਿਰਦੇ ਵਿੱਚ ਨਾਮ ਹੀ ਸੁਣਦਾ ਹੈ ਤੇ ਨਾਮ ਦਾ ਹੀ ਵਪਾਰ ਕਰਦਾ ਹੈਗਾ। ਤੇ ਇਹ ਵਪਾਰ ਆਪਾਂ ਨੂੰ ਕਰਨ ਨੂੰ ਇਸ ਸ਼ਬਦ ਵਿੱਚ ਕਿਹਾ ਗਿਆ ਹੈਗਾ, ਹਾਨ ਹਟ ਕਰ ਆਰਜਾ, ਸੱਚ ਨਾਮ ਕਰ ਵਤ, ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਕਿ ਆਪਣੇ ਮੂਲ ਨੂੰ ਜਾਣ ਕੇ ਉਹਦੇ ਹੁਕਮ ਅਨੁਸਾਰ ਚੱਲ, ਕਿਉਂਕਿ ਉਹ ਆਲਰੇਡੀ ਹੁਕਮੀ ਬੰਦਾ ਹੈਗਾ, ਹੁਕਮ ਵਿੱਚ ਚੱਲਦਾ ਹੈਗਾ ਤੇ ਤੂੰ ਵੀ ਚੱਲਣ ਲੱਗ ਜਾਵੇਂਗਾ। ਫਿਰ ਉਹਦੇ ਨਾਲ ਕਹਿੰਦੇ ਸੱਚ ਨਾਮ ਕਰ ਵਤ, ਤੇ ਹੁਕਮ ਵਿੱਚ ਚੱਲੇਗਾ ਤੇ ਜਿਹੜੀ ਸੱਚ ਦੇ ਗਿਆਨ ਦੀ ਜਿਹੜੀ ਵਸਤੂ ਹੈ, ਜਿਹੜਾ ਸੱਚ ਦਾ ਗਿਆਨ ਹੈ, ਸੱਚ ਦੇ ਗਿਆਨ ਦੀ ਜਿਹੜੀ ਸਮਝ ਹੈ, ਉਹਨੂੰ ਆਪਣੇ ਧਿਆਨ ਵਿੱਚ ਰੱਖ ਤੇ ਹਿਰਦੇ ਵਿੱਚ ਉਸ ਨੂੰ ਅੱਗੇ ਤੋਂ ਅੱਗੇ ਸੰਭਾਲੀ ਜਾ। ਕਿਉਂਕਿ ਜਿਹੜਾ ਨਾਮ ਬੀਜਣਾ ਹੈਗਾ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਹੈਗਾ, ਉਹਦੀ ਵਿਚਾਰ ਕਰਨੀ ਹੈ। ਹਰ ਕਾ ਬਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਲੋਵੋ ਕੇ ਤਤ ਨਾ ਜਾਈ। ਜਿਹੜਾ ਹਰ ਕਾ ਬਲੋਵਨਾ, ਜਿਹੜਾ ਸੱਚ ਦੇ ਗਿਆਨ, ਆਪਣੇ ਮੂਲ ਦੇ ਗਿਆਨ ਦੀ ਵਿਚਾਰ ਕਰਨੀ, ਉਹਨੂੰ ਹਰ ਕਾ ਬਲੋਵਨਾ ਕਿਹਾ ਗਿਆ ਹੈਗਾ। ਉਹੀ ਨਾਮ ਬਣਦਾ ਹੈ ਬਾਅਦ ਵਿੱਚ। ਜਿਵੇਂ ਆਪਾਂ ਉਹਨੂੰ ਸਹੀ ਉਹਦੀ ਸਮਝ ਆ ਗਈ ਤੇ ਉਹਨੂੰ ਆਪਾਂ ਹਿਰਦੇ ਵਿੱਚ ਧਾਰਨ ਕਰ ਲਿਆ, ਉਹ ਗੁਣ ਬਣ ਗਿਆ, ਉਹਦਾ ਫਿਰ ਉਹ ਨਾਮ ਬਣਦਾ ਹੈ। ਫਿਰ ਸੁਰਤ ਵਿੱਚ ਕਹਿੰਦੇ ਸਿਰਫ ਜਿਹੜੀ ਤੈਨੂੰ ਸਮਝ ਆਈ ਹੈ ਉਹਨੂੰ ਰੱਖ ਤੇ ਉਹਨੂੰ ਸਾਂਭ ਕੇ ਰੱਖ। ਫਿਰ ਦੂਸਰਿਆਂ ਦੇ ਨਾਲ ਇਹਦੀ ਹੀ ਵਿਚਾਰ ਕਰ ਤੇ ਜੇ ਇਹਦੀ ਵਿਚਾਰ ਕਰੇਗਾ ਲੈ ਲਾਹਾ ਮਨ ਹੱਸ। ਤੇ ਇਹੋ ਹੀ ਲਾਹਾ ਇੱਥੋਂ ਵੀ ਲੈ ਕੇ ਜਾਣਾ ਹੈ ਤੇ ਮਨ ਜਿਹੜਾ ਉਹ ਖੁਸ਼ ਰਹਿੰਦਾ ਹੈ, ਖਿੜਿਆ ਹਰਿਆ ਬਾਗ ਬਣ ਜਾਂਦਾ ਹੈ। ਸੁਣੀ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ, ਮਤ ਮਨ ਜਾਣੇ ਕੱਲ। ਗੁਰਬਾਣੀ ਦਾ ਉਪਦੇਸ਼ ਸੁਣਿਆ ਹੈਗਾ, ਉਹਦਾ ਹੀ ਸੌਦਾ ਕਰਨਾ ਹੈਗਾ। ਸੁਣੀ ਸਾਸਤ ਸੌਦਾਗਰੀ, ਹੁਣ ਜਿਹੜਾ ਸੱਤ ਹੈਗਾ, ਹੁਣ ਸ਼ਾਸਤਰ ਦੀ ਕਰਨੀ ਹੈਗੀ ਤੇ ਸੱਤ ਜਿਹੜਾ ਤੂੰ ਸੱਚ ਸੁਣਿਆ ਹੈਗਾ, ਜਿਹੜਾ ਸ਼੍ਰੇਸ਼ਟ ਗਿਆਨ ਤੂੰ ਸੁਣਿਆ ਹੈ, ਉਹਦੀ ਸੌਦਾਗਰੀ ਕਰਨੀ ਹੈ।
ਸੌਦਾਗਰੀ ਕੀ ਕਰਨੀ, ਉਹਦਾ ਹੀ ਵਪਾਰ ਕਰਨਾ। 7 ਘੋੜੇ ਲੈ ਚੱਲ। ਹੁਣ ਜਿਹੜਾ ਸੱਚ ਦਾ ਗਿਆਨ ਹੈ, ਉਹਦੇ ਜਿਹੜੇ ਵਿਚਾਰ ਆ ਉਹਨੂੰ ਹੀ ਲੈ ਕੇ ਅੱਗੇ ਤੂੰ ਚੱਲਣਾ ਹੈਗਾ। ਖਰਚ ਬੰਨ ਚੰਗਿਆਈਆਂ, ਆਪਣੇ ਜਿਹੜੇ ਨਾਲ ਬੰਨਣੀਆਂ ਚੰਗਿਆਈਆਂ, ਜੋ ਗੁਰਬਾਣੀ ਦਾ ਉਪਦੇਸ਼ ਹੈਗਾ, ਜੋ ਗੁਰਬਾਣੀ ਕਹਿੰਦੀ ਉਹਦੇ ਅਨੁਸਾਰ ਜੀਵਨ ਜੀਣਾ ਹੈ। ਮਤ ਮਨ ਜਾਣੇ ਗੱਲ, ਇਹ ਮਤ ਸੋਚ ਕੇ ਵੀ ਅਜੇ ਤਾਂ ਬਹੁਤ ਟਾਈਮ ਗਾ, ਫਿਰ ਦੇਖ ਲਵਾਂਗੇ। ਉਹਨੂੰ ਹੁਣੇ ਸਮਝ ਲਾ, ਉਹਨੂੰ ਇਸ ਤਰ੍ਹਾਂ ਸਮਝ ਕੇ ਹਮ ਆਦਮੀ ਹਾਂ ਇੱਕਦਮ ਹੀ, ਕਿ ਆਪਾਂ ਜਿਹੜੇ ਆਦਮੀ ਇੱਕਦਮ ਸਾਹ ਆਇਆ ਤਾਂ ਠੀਕ ਹੈ, ਜੇ ਦੂਸਰਾ ਸਾਹ ਨਹੀਂ ਆਇਆ ਤਾਂ ਫਿਰ ਡਨ ਹੈਗਾ। ਇਸ ਕਰਕੇ ਜੇ ਇਸ ਚੀਜ਼ ਨੂੰ ਸਮਝ ਕੇ ਚੱਲੇਗਾ ਤਾਂ ਉਹ ਜਿਹੜੀਆਂ ਚੰਗਿਆਈਆਂ ਜੋ ਗੁਰਬਾਣੀ ਦਾ ਉਪਦੇਸ਼ ਹੈ, ਜੋ ਉਹਦੇ ਵਿੱਚ ਸਮਝ ਆਊਗੀ, ਉਹਨੂੰ ਆਪਣੇ ਪੱਲੇ ਬੰਨ੍ਹ ਕੇ ਰੱਖਣਾ ਹੈਗਾ। ਅਤੇ ਇਹ ਨਹੀਂ ਸੋਚਣਾ ਕਿ ਬਾਅਦ ਵਿੱਚ ਕਰ ਲਾਂਗੇ। ਇਹ ਕੰਮ ਜਿਹੜਾ ਜਿੰਨਾ ਜਲਦੀ ਹੋ ਸਕੇ ਓਨਾ ਜਲਦੀ ਕਰਨਾ ਚਾਹੀਦਾ ਹੈ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁੱਖ ਲਹੇ ਮਹਲ। ਅਤੇ ਜੇ ਇਹ ਕੰਮ ਕਰੇਗਾ ਅਤੇ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚ ਜਾਏਗਾ ਅਤੇ ਆਪਣਾ ਜਿਹੜਾ ਨਿੱਜ ਘਰ ਹੈਗਾ, ਹਿਰਦਾ ਹੈਗਾ, ਆਕਾਸ਼ ਹੈਗਾ, ਉਹਦੇ ਵਿੱਚ ਤੂੰ ਸੁੱਖ ਲੈ ਸਕਦਾ। ਆਪਣੇ ਮਹਿਲ ਵਿੱਚ ਪਹੁੰਚ ਗਿਆ। ਜਿਹੜਾ ਮਹਿਲ ਵਿੱਚ ਪਹੁੰਚ ਗਿਆ, ਨਿੱਜ ਘਰ ਵਿੱਚ ਪਹੁੰਚ ਗਿਆ, ਉਹ ਸੱਚਖੰਡ ਵਿੱਚ ਹੀ ਹੈ। ਸੱਚਖੰਡ ਦਾ ਭਾਵ ਮਤਲਬ ਹੈ ਸੱਚ ਦਾ ਗਿਆਨ। ਜੇ ਸੱਚ ਦੇ ਗਿਆਨ ਦੀ ਸਮਝ ਹੈਗੀ ਆ ਤਾਂ ਉਹ ਸੱਚਖੰਡ ਹੀ ਹੈਗਾ, ਉਹ ਸੱਚ ਸਰੂਪ ਹੀ ਹੈਗਾ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਣੀ, ਤਾਂ ਕੋ ਆਖੇ ਧਨ। ਨਾਨਕ ਵੇਖੇ ਨਦਰ ਕਰ, ਚੜ੍ਹੇ ਚਵੱਗਣ ਵੰਨ। ਕਹਿੰਦੇ ਚਾਕਰ ਲੱਗੇ ਚਾਕਰੀ, ਨਾਲੇ ਗਾਰ ਵਿਵਾਦ, ਗੱਲਾਂ ਕਰੇ ਘਡੇਰੀਆਂ, ਖਸਮ ਨਾ ਪਾਏ ਸਾਧ। ਹੁਣ ਇਹ ਚਾਕਰ ਨਹੀਂ ਬਣਨਾ ਕਿ ਜੋ ਗੁਰਬਾਣੀ ਦਾ ਉਪਦੇਸ਼ ਵੱਲੋਂ ਸੁਣ ਤਾਂ ਲੈਣਾ, ਪਰ ਕਹਿਣਾ ਇਹ ਮੰਨਿਆ ਨਹੀਂ ਜਾ ਸਕਦਾ। ਫਿਰ ਉਹ ਚਾਕਰ ਨਹੀਂ ਹੈ, ਕਿਉਂਕਿ ਉਹ ਹੰਕਾਰੀ ਆ। ਹਉਮੈ ਨਾਵੇ ਨਾਲ ਵਿਰੋਧ ਹੈ। ਹਉਮੈ ਦੇ ਕਰਕੇ ਨਾਮ ਨਾਲ ਵਿਰੋਧ ਹੈ, ਪਰ ਉੱਪਰੋਂ ਨਾਟਕ ਕਰਦਾ ਕਿ ਅਸੀਂ ਬੜੇ ਗੁਰੂ ਨੂੰ ਮੰਨਦੇ ਹੈਗੇ, ਗੁਰਬਾਣੀ ਨੂੰ ਮੰਨਦੇ ਆ, ਆਦਿ ਗ੍ਰੰਥ ਨੂੰ ਮੰਨਦੇ ਆ, ਪੋਥੀ ਪਰਮੇਸ਼ਰ ਨੂੰ ਮੰਨਦੇ ਆ। ਮੰਨਣ ਦਾ ਮਤਲਬ ਹੈਗਾ ਜੋ ਗੁਰਬਾਣੀ ਕਹਿ ਰਹੀ ਹੈਗੀ ਆ, ਉਹਨੂੰ ਸੱਚ ਕਰਕੇ ਮੰਨਣਾ ਹੈਗਾ ਅਤੇ ਉਹਦੇ ਅਨੁਸਾਰ ਚੱਲਣਾ ਹੈਗਾ। ਅਤੇ ਜਦੋਂ ਚੱਲਦੇ ਆ ਅਤੇ ਤੁਹਾਡੀ ਜਿਹੜੀ ਬੋਲ ਚਾਲ ਹੈ ਜਾਂ ਤੁਹਾਡਾ ਜਿਹੜਾ ਕਰੈਕਟਰ ਹੈ, ਉਹਦੇ ਵਿੱਚੋਂ ਗੁਰਬਾਣੀ ਦੀ ਝਲਕ ਨਜ਼ਰ ਆਉਣੀ ਚਾਹੀਦੀ, ਤਾਂ ਤੁਸੀਂ ਚੱਲ ਰਹੇ ਹੈਗੇ। ਕੰਮ ਤਾਂ ਜੇ ਤੁਸੀਂ ਦੂਸਰੇ ਕਰ ਰਹੇ ਆ, ਪਰ ਉੱਪਰੋਂ ਪਹਿਰਾਵਾ ਹੀ ਪਾਇਆ ਹੈ, ਅੰਦਰ ਫਿਲਾਸਫੀ ਤੁਹਾਡੇ ਹੋਰ ਹੈ, ਤਾਂ ਚਾਕਰ ਲੱਗੇ ਚਾਕਰੀ ਨਹੀਂ ਹੈਗੀ। ਫਿਰ ਉਹ ਹੈਗਾ ਕਿ ਚਾਕਰ ਲੱਗੇ ਚਾਕਰੀ, ਨਾਲੇ ਗਾਰ ਬਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਧ। ਘਨੇਰੀ ਗੱਲਾਂ ਤਾਂ ਬਹੁਤ ਕਰਦੇ ਆ, ਪਰ ਉਹਦੇ ਨਾਲ ਖਸਮ ਦਾ ਜਿਹੜਾ ਸੱਚ ਦਾ ਗਿਆਨ ਆ, ਉਹਦਾ ਜਿਹੜਾ ਨਾਮ ਰਸ ਨਹੀਂ ਮਿਲ ਸਕਦਾ। ਜੇ ਨਾਮ ਰਸ ਲੈਣਾ ਹੈ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਜੇ ਚਿੱਤ ਲਾ ਕੇ ਚਾਕਰੀ ਦਾ ਮਤਲਬ ਹੈਗਾ ਜੇ ਹੁਕਮ ਅਨੁਸਾਰ ਚੱਲਦੇ ਹੈਗਾ, ਮਨ ਨਾਮ ਕਰ ਕੰਮ। ਫਿਰ ਮਨ ਜਿਹੜਾ ਹੈਗਾ ਉਹ ਹੁਕਮ ਅਨੁਸਾਰ ਹੀ ਕੰਮ ਕਰਦਾ ਹੈਗਾ। ਬੰਨ ਬਦੀਆਂ ਕਰ ਧਾਵਣੀ। ਹੁਣ ਜਿਹੜਾ ਬਦੀਆਂ ਹੈਗਾ, ਜਿਹੜਾ ਗਲਤ ਕੰਮ ਹੈਗੇ, ਉਹਨਾਂ ਪਿੱਛੇ ਨਹੀਂ ਧਾਉਂਦਾ, ਮਾਇਆ ਦੀਆਂ ਇਛਾਵਾਂ ਪਿੱਛੇ ਭੱਜਣ ਤੋਂ ਹਟ ਜਾਂਦਾ ਹੈ, ਮਾਇਆ ਦੀ ਅਗਿਆਨਤਾ ਦਾ ਪ੍ਰਚਾਰ ਕਰਨ ਤੋਂ ਹਟ ਜਾਂਦਾ, ਤਾਂ ਉਹਨੂੰ ਧਨ ਕਿਹਾ ਜਾਂਦਾ ਹੈਗਾ। ਤਾਂ ਕੋ ਆਖੇ ਧਨ। ਜੇ ਉਹ ਇਹ ਕੰਮ ਕਰੇਗਾ, ਮਨ ਜਿਹੜਾ ਹੈਗਾ ਅਗਿਆਨਤਾ ਵਾਲੀਆਂ ਗੱਲਾਂ ਕਰਨ ਤੋਂ ਹਟ ਜਾਏਗਾ, ਲੋਕਾਂ ਨੂੰ ਭਰਮ ਭੁਲੇਖਿਆਂ ਵਿੱਚ ਨਹੀਂ ਪਾਉਂਦਾ ਕਿ ਇਹ ਕਰਨ ਨਾਲ ਤੁਹਾਡਾ ਆਹ ਹੋ ਜਾਣਾ, ਆਹ ਪਾਠ ਕਰਨ ਵਾਲਾ, ਆਹ ਮੰਤਰ ਜਾਪ ਕਰਨ ਵਾਲਾ, ਇਹ ਭੂਤ ਹੈ, ਇਹ ਪ੍ਰੇਤ ਹੈ, ਇਹ ਬਦੀਆਂ ਦੀ ਗੱਲ ਹੈਗੀ ਆ, ਇਹ ਬੰਨ ਬਦੀਆਂ ਦੇ ਪਿੱਛੇ ਭੱਜ ਰਹੇ ਲੋਕ। ਪਰ ਜੇ ਇਹਨੂੰ ਤੂੰ ਛੱਡ ਦੇਵੇਂਗਾ, ਇਹ ਅਗਿਆਨਤਾ ਹੈ, ਲੋਕਾਂ ਵਿੱਚ ਤੁਸੀਂ ਅਗਿਆਨਤਾ ਭਰਮ ਫੈਲਾ ਰਹੇ ਹੋ। ਪਰ ਜੇ ਇਹਨੂੰ ਛੱਡ ਦੇਵੇਗਾ ਅਤੇ ਆਪਣੇ ਅੰਤਰ ਧਿਆਨ ਰੱਖੇਗਾ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਜਿਹੜਾ ਲਾਈਫ ਨੂੰ ਜੀਵੇਗਾ, ਜੀਵਨ ਜੀਵੇਗਾ, ਤਾਂ ਕੋ ਆਖੇ ਧਨ, ਤਾਂ ਉਹਨੂੰ ਧਨ ਕਿਹਾ ਜਾ ਸਕਦਾ ਹੈਗਾ। ਨਾਨਕ ਵੇਖੇ ਨਦਰ ਕਰ, ਚੜ੍ਹੇ ਚਵੱਗਣ ਵੰਨ। ਫਿਰ ਨਾਨਕ ਜੀ ਕਹਿੰਦੇ ਆ ਜਿਹੜਾ ਫਿਰ ਹੁਕਮ ਇਹਨੂੰ ਇਹਦੇ 'ਤੇ ਨਜ਼ਰ ਕਰਦਾ ਹੈਗਾ, ਅਤੇ ਇਹਦੀ ਫਿਰ ਦਿਨ ਦੁੱਗਣੀ ਰਾਤ ਚੌਗਣੀ ਇਹਦੀ ਜਿਹੜੀ ਬੁੱਧੀ ਵਿੱਚ ਵਾਧਾ ਹੁੰਦਾ ਹੈਗਾ। ਨਾਨਕ ਵੇਖੇ ਨਦਰ ਕਰ, ਚੜ੍ਹੇ ਚਵੱਗਣ ਵੰਨ। ਜਦੋਂ ਕੋਈ ਗਲਤ ਕੰਮ ਕਰਦਾ, ਇਹਦੇ 4 ਗੁਣਾ ਹੀ ਉਹ ਘਾਟੇ ਵੱਲ ਜਾਂਦਾ ਹੈ। ਅਤੇ ਜੇ ਉਹ ਸਹੀ ਕੰਮ ਕਰੇਗਾ, ਗੁਰਬਾਣੀ ਦੇ ਹੁਕਮ ਅਨੁਸਾਰ ਚੱਲੇਗਾ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਆਪਣਾ ਜ਼ਿੰਦਗੀ ਨੂੰ ਜੀਵੇਗਾ, ਅਤੇ ਉਹਦੇ ਜਿਹੜੇ ਫਿਰ 4 ਗੁਣਾ ਉਹਦੀ ਬੁੱਧੀ ਵਿੱਚ ਵਾਧਾ ਹੁੰਦਾ ਹੈ। 4 ਗੁਣਾ ਜਿਹੜਾ ਵਨ ਉਹਦਾ ਅੱਗੇ ਤੋਂ ਅੱਗੇ ਨਿਖਰਦਾ ਜਾਂਦਾ ਹੈਗਾ। ਕਹਿੰਦੇ ਇਹ ਤਨ ਧਰਤੀ ਬੀਜ ਕਰਮ, ਕਰੋ ਸਲਲ ਅਪਾਓ ਸਾਰੰਗ ਪਾਣੀ, ਮਨ ਕਿਰਸਣ ਹਰ ਹਿਰਦੇ ਜਮਾਏ ਲੈ, ਇਉਂ ਪਾਵਸ ਪਦ ਨਿਰਵਾਣੀ। ਕਹਿੰਦੇ ਜੇ ਇਹ ਜਿਹੜਾ ਤਨ ਹੈ, ਜਿਹੜਾ ਹਿਰਦਾ ਹੈਗਾ, ਉਹਨੂੰ ਧਰਤੀ ਮੰਨ ਲਈਏ, ਅਤੇ ਵਿੱਚ ਜਿਹੜਾ ਬੀਜ ਪਾਉਣਾ ਹੈਗਾ ਉਹ ਸੱਚ ਦੇ ਗਿਆਨ ਦਾ ਪਾਉਣਾ ਹੈਗਾ। ਅਤੇ ਜੇ ਸੱਚ ਦੇ ਗਿਆਨ ਨੂੰ ਸਮਝਦੇ ਰਹਾਂਗੇ, ਉਹਦੇ ਸ਼ਬਦ ਦੀ ਵਿਚਾਰ ਕਰਦੇ ਜਾਵਾਂਗੇ, ਤਾਂ ਜਿਹੜਾ ਸਾਰੰਗ ਪਾਣੀ ਆ, ਜਿਹੜਾ ਆਪਣਾ ਮੂਲ ਆ, ਆਪਾਂ ਨੂੰ ਉਹਦੀ ਸਮਝ ਆ ਸਕਦੀ ਹੈ। ਮਨ ਕਿਰਸਾਨ ਹਰ ਹਿਰਦੇ ਜਮਾਏ ਲੈ, ਇਉਂ ਪਾਵਸ ਪਦ ਨਿਰਵਾਣ। ਜਿਹੜਾ ਮਨ ਕਿਰਸਾਨ ਹੈਗਾ, ਜਿਹੜਾ ਕਿਰਸਾਨ ਮਨ ਜਿਹੜਾ ਧਿਆਨ ਹੈਗਾ, ਜੇ ਇਹਨੂੰ ਆਪਾਂ ਹਿਰਦੇ ਵਿੱਚ ਜੋਤੀ ਜੋਤ ਰਲੀ, ਜੇ ਆਪਾਂ ਇਹਨੂੰ ਆਪਣੇ ਮੂਲ ਦੇ ਨਾਲ ਮਿਲਾ ਦਈਏ, ਜਿਹਦਾ ਸੁਭਾਅ ਆਪਾਂ ਜਿਹੜਾ ਇਹ ਆਪਣੀ ਮਨ ਮਰਜ਼ੀ ਛੱਡ ਕੇ ਗੁਰਬਾਣੀ ਦੇ ਉਪਦੇਸ਼ ਵਾਲੀ ਗੁਰ ਕੀ ਮੱਤ ਲੈ ਲਈਏ, ਉਹਦੇ ਅਨੁਸਾਰ ਮਰਜ਼ੀ ਬਣਾ ਲਈਏ,
ਜੇ ਆਪਾਂ ਧਿਆਨ ਜਿਹੜਾ ਉਹ ਰਿੱਧੇ ਵਿੱਚ ਜਮਾ ਲਈਏ, ਭਾਵ ਜੇ ਆਪਾਂ ਬਾਹਰਮੁਖੀ ਧਿਆਨ ਨੂੰ ਛੱਡ ਕੇ ਅੰਤਰਮੁਖੀ ਧਿਆਨ ਕਰ ਲਈਏ, ਲੈ ਜਮਾਇਲ ਹੈ ਇਉਂ ਪਾਵਸ ਪਦ ਨਿਰਵਾਣੀ, ਇਸ ਤਰੀਕੇ ਨਾਲ ਜਿਹੜਾ ਨਿਰਵਾਣ ਪਦ ਪਾਇਆ ਜਾ ਸਕਦਾ। ਨਿਰਵਾਣ ਪਦ ਦਾ ਮਤਲਬ ਹੈਗਾ ਅੱਖਾਂ ਵਾਜੋਂ ਦੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭਾਂ ਵਾਜੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਹੁਕਮ ਨੂੰ ਜਦੋਂ ਪਛਾਣ ਲੈਂਦਾ ਹੈਗਾ ਤੇ ਖਸਮ ਨੂੰ ਮਿਲ ਲੈਂਦਾ ਹੈਗਾ। ਸ਼ਬਦ ਗੁਰੂ ਜਿਹੜਾ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਦੀ ਨੂੰ ਸਮਝ ਆ ਜਾਂਦੀ, ਉਦੋਂ ਇਹ ਪਦ ਨਿਰਵਾਣੀ ਪਾ ਲੈਂਦਾ ਹੈਗਾ ਜਾਂ ਪਰਮ ਪਦ ਪਾ ਲੈਂਦਾ ਹੈਗਾ। ਪਰ ਪਾਉਣਾ ਇਹਨੇ ਤਾਂ ਹੈ ਜੇ ਜਿਹੜਾ ਧਰਤੀ ਹੈ, ਜਿਹੜਾ ਹਿਰਦਾ ਹੈਗਾ, ਉਹਦੇ ਵਿੱਚ ਸੱਚ ਦੇ ਗਿਆਨ ਨੂੰ ਬੀਜੇਗਾ, ਸੱਚ ਦੇ ਗਿਆਨ ਦੀ ਹੀ ਉਪਦੇਸ਼ ਦੀ ਗੱਲ ਕਰੇਗਾ, ਨਿਰਾਕਾਰ ਦੀ ਗੱਲ ਕਰੇਗਾ, ਨਿਰਾਕਾਰ ਦੇ ਗਿਆਨ ਨੂੰ ਸਮਝੇਗਾ ਤੇ ਦੂਸਰਿਆਂ ਨੂੰ ਜੇ ਕਿਸੇ ਨੂੰ ਜ਼ਰੂਰਤ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ। ਫਿਰ ਕਹਿੰਦੇ ਕੀ ਹੋਊਗਾ, ਕਹਿੰਦੇ ਤੇਰੇ ਹੁਕਮੈ ਸਾਵਣ ਆਇਆ, ਮੈਂ ਸੱਤ ਕਾ ਹਲ ਜਵਾਇਆ, ਨਾਉ ਬੀਜਣ ਲੱਗਾ ਆਸ ਕਰ, ਹਰ ਬੋਹਲ ਬਖਸ਼ ਜਮਾਏ ਜੀਓ। ਕਿਉਂਕਿ ਜਿਹੜਾ ਇਹ ਗਿਆਨ ਦੀ ਵਰਸ਼ਾ ਹੋਣੀ ਆ, ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਧਾਰ, ਜਿਹੜੀ ਗਿਆਨ ਦੀ ਵਰਸ਼ਾ ਹੋਣੀ ਆ, ਜਿਹੜਾ ਗਿਆਨ ਦਾ ਸਾਵਣ ਆਉਣਾ ਉਹ ਹੁਕਮ ਅਨੁਸਾਰ ਹੀ ਮਿਲਣਾ ਹੈਗਾ, ਹੁਕਮ ਦੇ ਕਰਕੇ ਆਉਣਾ, ਹੁਕਮ ਵਿੱਚ ਚੱਲਣ ਨਾਲ ਹੀ ਮਿਲਣਾ ਹੈਗਾ। ਕਹਿੰਦੇ ਤੇਰੇ ਹੁਕਮ ਦੇ ਕਰਕੇ ਸਾਵਣ ਆਇਆ ਹੈ ਤੇ ਮੈਂ ਇਸ ਕਰਕੇ ਜਿਹੜਾ ਸੱਚ ਦੇ ਗਿਆਨ ਦਾ ਜਿਹੜਾ ਹੱਲ ਉਹ ਜੁਆਇਆ। ਹੱਲ ਜੁਆਏ ਦਾ ਮਤਲਬ ਜਿਵੇਂ ਹੱਲ ਨਾਲ ਆਪਾਂ ਖੇਤੀ ਕਰਦੇ ਹਾਂ, ਇਸੇ ਤਰ੍ਹਾਂ ਜਿਹੜਾ ਮਨ ਦੇ ਨਾਲ ਜਿਹੜਾ ਮਨ ਤੇ ਚਿੱਤ ਇੱਕ ਕਰਕੇ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਉਹ ਜਿਹੜਾ ਆਪਣੇ ਹਿਰਦਾ ਧਰਤੀ ਆਕਾਸ਼ ਹੈਗਾ, ਹਿਰਦਾ ਜਿਹੜਾ ਧਰਤੀ ਆਕਾਸ਼ ਹੈਗਾ ਉਹਨੂੰ ਜੋਤਦੇ ਹਾਂ, ਭਾਵ ਉਹਨੂੰ ਐਨ ਪੱਧਰਾ ਕਰਦੇ ਹਾਂ। ਜਿਵੇਂ ਬਾਬਾ ਫਰੀਦ ਜੀ ਦਾ ਬਚਨ, ਟੋਏ ਟਿੱਬੇ ਢਾਹ ਕੇ ਉਹਨੂੰ ਐਨ ਫਲੈਟ ਕਰਨਾ ਹੈਗਾ, ਉਹਨੂੰ ਗੁਰਬਾਣੀ ਅਨੁਸਾਰ ਕਰਨਾ ਹੈਗਾ। ਨਾਉ ਬੀਜਣ ਲੱਗਾ ਆਸ ਕਰ, ਫਿਰ ਉਹ ਨਾਮ ਉਹਦੇ ਵਿੱਚ ਬੀਜਣਾ ਹੈਗਾ। ਪਰਮੇਸ਼ਰ ਅੱਗੇ ਬੇਨਤੀ ਕਰਨੀ ਆ, ਆਸ ਕਰ ਹਰ ਬੋਹਲ ਬਖਸ਼ ਜਮਾਏ ਜੀਓ, ਕਿ ਇਹ ਪਰਮੇਸ਼ਰ ਮੈਂ ਤੇਰੇ ਭਾਣੇ ਵਿੱਚ ਤੇਰੇ ਹੁਕਮ ਅਨੁਸਾਰ ਇਹਨੂੰ ਬੀਜਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਤੂੰ ਇਹਨੂੰ ਮੇਰੀ ਜਿਹੜੀ ਛੋਟੀ ਜਿਹੀ ਕੋਸ਼ਿਸ਼ ਹੈਗੀ ਆ, ਕੋਸ਼ਿਸ਼ ਵੀ ਤੂੰ ਹੀ ਕਰਾਉਣ ਵਾਲਾ ਹੈ। ਕਹਿੰਦੇ ਸੇਵਕੂ ਇਹਾ ਵਡਿਆਈ ਜਾ ਕੋ ਹੁਕਮ ਬਣਾਏ, ਸੇਵਕ ਨੂੰ ਤਾਂ ਵਡਿਆਈ ਮਿਲਦੀ ਹੈਗੀ ਆ, ਤਾਂ ਹੁਕਮ ਤਾਂ ਤੇਰਾ ਹੀ ਹੁੰਦਾ, ਪਿੱਛੋਂ ਤੇਰਾ ਹੀ ਕੋਈ ਪ੍ਰੋਗਰਾਮ ਹੁੰਦਾ ਹੈਗਾ। ਹਰ ਬੋਹਲ ਬਖਸ਼ ਜਮਾਏ ਜੀਓ, ਇੱਕ ਦਾਣੇ ਤੋਂ ਤੂੰ ਇਹਦਾ ਬੋਲ ਬਣਾ ਦੇ। ਜਿਵੇਂ ਆਪਾਂ ਕਣਕ ਦੇ ਦਾਣੇ ਪਹਿਲਾਂ ਖੇਤ ਦੇ ਵਿੱਚ ਤਾਂ ਇੱਕ ਬੋਰੀ ਬੀਜਦੇ ਆ ਤੇ ਬਾਅਦ ਵਿੱਚ ਉਹਦੇ ਵਿੱਚੋਂ 40-50 ਵੱਡਾ ਬੋਲ ਬਣ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਨਾਮ ਆਪਾਂ ਗੁਰਬਾਣੀ ਦਾ ਉਪਦੇਸ਼ ਤਾਂ ਥੋੜ੍ਹਾ ਹੀ ਆਪਾਂ ਲੈਂਦੇ ਆ ਤੇ ਪਰਮੇਸ਼ਰ ਕਿਰਪਾ ਕਰਦਾ ਹੈ ਤੇ ਉਹਦਾ ਫਿਰ ਵੱਡਾ ਫੈਲਾਅ ਹੋ ਜਾਂਦਾ ਹੈਗਾ ਤੇ ਉਹ ਬੋਲ ਬਣ ਜਾਂਦਾ। ਇਸ ਤਰ੍ਹਾਂ ਪਰਮੇਸ਼ਰ ਅੱਗੇ ਇਹਦੇ ਵਿੱਚ ਬੇਨਤੀ ਕੀਤੀ ਗਈ ਹੈਗਾ ਕਿ ਜੇ ਆਪਾਂ ਨੇ ਸੱਚ ਦੇ ਗਿਆਨ ਨੂੰ ਸਮਝਣਾ ਹੈਗਾ, ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ ਹੈਗਾ, ਤਾਂ ਆਪਾਂ ਨੂੰ ਗੁਰਬਾਣੀ ਦਾ ਉਪਦੇਸ਼ ਉਹਦੀ ਵਿਚਾਰ ਕਰਨੀ ਪਵੇਗੀ। ਜਿਵੇਂ ਜਿਵੇਂ ਵਿਚਾਰ ਕਰਾਂਗਾ ਪਰਮੇਸ਼ਰ ਕਿਰਪਾ ਕਰੂਗਾ। ਉਹ ਜਿਹੜਾ ਮੁੱਕਣ ਵਾਲਾ ਧਨ ਨਹੀਂ ਹੈਗਾ, ਨੌ-ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਂ ਇਸਕਾ ਵਿਸਰਾਮ, ਹਰੇਕ ਦੇ ਹਿਰਦੇ ਵਿੱਚ ਹੈਗਾ ਤੇ ਜਿਹੜਾ ਇਹਨੂੰ ਖਜ਼ਾਨੇ ਨੂੰ ਲੱਭ ਲਊਗਾ ਤੇ ਉਹਦਾ ਫਿਰ ਉਹ ਖਜ਼ਾਨਾ ਉਹ ਮੁੱਕਣ ਵਾਲਾ ਨਹੀਂ, ਜਿੰਨਾ ਮਰਜ਼ੀ ਵੰਡੀ ਜਾਵੇ ਤੇ ਉਹ ਮੁੱਕਣ ਵਾਲਾ ਨਹੀਂ ਹੈਗਾ। ਤੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਪ੍ਰਸ਼ਨ ਕਰ ਸਕਦਾ ਹੈ, ਕਮੈਂਟ ਲਿਖ ਕੇ ਛੱਡ ਸਕਦਾ ਹੈ। ਅਸੀਂ ਜਿਵੇਂ ਗੁਰਬਾਣੀ ਦਾ ਹੁਕਮ ਹੋਏਗਾ, ਪਰਮੇਸ਼ਰ ਦਾ ਹੁਕਮ ਹੋਏਗਾ, ਉਹਦੇ ਅਨੁਸਾਰ ਉਹਦੀ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।